ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਮਹਾਰਾਜ ਜੀ ਦੀ ਕਿਰਪਾ ਸਦਕਾ ਬਾਬਾ ਅਵਤਾਰ ਸਿੰਘ ਜੀ ਦੇ ਨਾਲ ਸਾਧ ਸੰਗਤ ਜੀ ਆਪਾਂ ਜੁੜੇ ਹਾਂ। ਬਦਨੀ ਕਲਾਂ ਵਾਲੇ ਮਹਾਂਪੁਰਖ ਸੋਨਾ ਪਾਸੋਂ ਜਿਵੇਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਮਹਾਂਪੁਰਖ, ਹੋਰ ਜਿਨ੍ਹਾਂ ਮਹਾਂਪੁਰਖਾਂ ਦੀ ਉਹਨਾਂ ਨੇ ਸੰਗਤ ਕੀਤੀ, ਉਹਨਾਂ ਦੀ ਬਾਬਤ ਆਪਾਂ ਕੁਝ ਕੁ ਬਚਨ ਸ਼ਰਵਣ ਕਰਾਂਗੇ। ਸੋ ਬਾਬਾ ਜੀ, ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ। ਬਾਬਾ ਜੀ, ਪਹਿਲਾਂ ਤਾਂ ਵੀ ਜੋ ਪਰਿਵਾਰ ਦਾ ਇਤਿਹਾਸ ਹੈ, ਵੱਡੇ ਮਹਾਂਪੁਰਖਾਂ ਦੇ ਮਾਤਾ ਪਿਤਾ ਜਾਂ ਉਹਨਾਂ ਦੇ ਮੁੱਢਲਾ ਜੀਵਨ, ਜਾਂ ਆਪ ਜੀ ਦੇ ਸ਼ੁਰੂ ਵਿੱਚ ਆਪ ਜੀ ਨੂੰ ਨਿੱਕਿਆਂ ਹੁੰਦਿਆਂ ਜੋ ਜੋ ਯਾਦ ਹੈ, ਉਹ ਆਪ ਜੀ ਬਚਨ ਕੁਝ ਸਾਂਝੇ ਕਰਿਓ ਉਹਨਾਂ ਵਿੱਚੋਂ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਸਤਿਗੁਰੂ ਦੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੁਗੋ ਜੁਗ ਅਟਲ ਚਬਰ ਤਖਤ ਛਤਰ ਦੇ ਮਾਲਕ ਦਸੋਂ ਪਾਤਸ਼ਾਹੀਆਂ ਦੀ ਪਵਿੱਤਰ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ ਹੈ। ਆਪ ਸਿੰਘ ਦਾਸਾਂ ਦੇ ਗ੍ਰਹਿ ਵਿਖੇ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਆਪ ਸਿੰਘਾਂ ਦਾ ਫੁਰਨਾ ਹੋਇਆ ਹੈ ਕਿ ਮਹਾਂਪੁਰਖਾਂ ਦੇ ਨਾਲ ਮਿਲ ਕੇ ਕੋਈ ਨਾ ਕੋਈ ਵੱਡੇ ਮਹਾਂਪੁਰਖਾਂ ਦੇ ਬਚਨ ਸਾਂਝੇ ਕੀਤੇ ਜਾਣ। ਜੋ ਦਾਸ ਦੇ ਦਾਦਾ ਜੀ ਸਨ, ਕੌਮ ਦੀ ਮਹਾਨ ਹਸਤੀ, ਪਵਿੱਤਰ ਆਤਮਾ, ਸੱਚਖੰਡ ਵਾਸੀ, ਪੰਥ ਰਤਨ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਉਹਨਾਂ ਦਾ ਜਨਮ ਨਗਰ ਅਖਾੜਾ, ਤਹਿਸੀਲ ਜਗਰਾਓਂ, ਜ਼ਿਲ੍ਹਾ ਲੁਧਿਆਣਾ ਦੇ ਵਿਖੇ ਮੌਜੂਦ ਹੈ। ਮਹਾਂਪੁਰਖਾਂ ਦੇ ਸਤਿਕਾਰਯੋਗ ਪਿਤਾ ਬਾਬਾ ਰੂੜ ਸਿੰਘ ਜੀ ਸਨ। ਸਤਿਕਾਰਯੋਗ ਮਾਤਾ ਆਨੰਦ ਕੌਰ ਜੀ ਉਹਨਾਂ ਦਾ ਨਾਮ ਸੀ। ਉਹਨਾਂ ਦੇ ਗ੍ਰਹਿ ਵਿਖੇ 1902 ਈਸਵੀ ਫੱਗਣ ਦੀ ਸੰਗਰਾਂਦ, ਮਾਘ ਦੀ ਪੁੰਨਿਆ ਦਿਨ ਬੁੱਧਵਾਰ ਅੰਮ੍ਰਿਤ ਵੇਲੇ 2:15 ਵਜੇ ਮਹਾਂਪੁਰਖਾਂ ਦਾ ਆਗਮਨ ਹੋਇਆ ਸੀ। ਉਸ ਵੇਲੇ ਮਹਾਂਪੁਰਖਾਂ ਦੇ ਤਾਇਆ ਜੀ ਸਨ ਬਾਬਾ ਕਾਹਨ ਸਿੰਘ ਜੀ। ਉਹਨਾਂ ਨੇ ਮਹਾਂਪੁਰਖਾਂ ਦਾ ਇਸ਼ਨਾਨ ਕਰਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਮੱਥਾ ਟਿਕਾਇਆ, ਅਤੇ ਫਿਰ ਉੱਥੇ ਹੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਜਪਜੀ ਸਾਹਿਬ, ਸੰਪੂਰਨ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕੀਤੀ। ਅਰਦਾਸ ਤੋਂ ਉਪਰੰਤ ਹੁਕਮਨਾਮਾ ਲਿਆ। ਹੁਕਮਨਾਮਾ ਆਇਆ ਸੀ, ਸੋਰਠ ਮਹੱਲਾ ਪੰਜਵਾ, ਗੁਰਪੂਰਾ ਭੇਟਿਓ ਵਡ ਭਾਗੀ, ਮਨਹਿ ਪਿਆ ਪ੍ਰਗਾਸਾ, ਕੋਈ ਨਾ ਪਹੁੰਚਨਹਾਰਾ ਦੂਜਾ, ਆਪਣੇ ਸਾਹਿਬ ਕਾ ਪ੍ਰਵਾਸਾ। ਗੱਗਾ ਅੱਖਰ ਪਹਿਲਾਂ ਆਇਆ ਸੀ, ਉਸ ਤੋਂ ਮਹਾਂਪੁਰਖਾਂ ਦਾ ਨਾਮ ਗੁਰਬਚਨ ਸਿੰਘ ਜੀ ਰੱਖਿਆ ਗਿਆ ਸੀ। ਫਿਰ ਛੋਟੀ ਉਮਰ ਦੇ ਵਿੱਚ ਬਾਬਾ ਕਾਹਨ ਸਿੰਘ ਜੀ, ਜੋ ਮਹਾਂਪੁਰਖਾਂ ਦੇ ਤਾਇਆ ਜੀ ਸਨ, ਉਹਨਾਂ ਤੋਂ ਗੁਰਮੁਖੀ ਦੀ ਵਰਨਮਾਲਾ, ਮੁਹਾਰਨੀ, ਬਾਲ ਉਪਦੇਸ਼, ਫਿਰ ਉਸ ਤੋਂ ਬਾਅਦ 5 ਬਾਣੀਆਂ ਦੀ ਸੰਥਿਆ, 5 ਗ੍ਰੰਥੀ ਦੀ ਸੰਥਿਆ, 22 ਵਾਰਾਂ ਭਗਤ ਬਾਣੀ ਦੀ ਸੰਥਿਆ, ਅਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਸੰਥਿਆ,
7 ਸਾਲ ਦੀ ਉਮਰ ਤੱਕ ਪ੍ਰਾਪਤ ਕਰ ਲਈ ਸੀ। 7 ਸਾਲ ਦੀ ਉਮਰ ਦੇ ਵਿੱਚ ਮਹਾਂਪੁਰਖ ਅਖੰਡ ਪਾਠੀ ਬਣ ਗਏ ਸਨ। ਇਹ ਕਲਗੀਧਰ ਪਾਤਸ਼ਾਹ ਦੀ ਮਹਾਨ ਬਖਸ਼ਿਸ਼ ਕਹੀ ਜਾ ਸਕਦੀ ਹੈ। ਕਰੀਬ 1920 ਦੇ ਅੰਦਰ ਸਿੰਘ ਸਭਾ ਵੱਲੋਂ ਅਖਾੜੇ ਨਗਰ ਦੇ ਵਿੱਚ ਇੱਕ ਵੱਡਾ ਪੰਥ ਇਕੱਠ ਰੱਖਿਆ ਗਿਆ। ਉਸ ਦੇ ਵਿੱਚ ਉਸ ਸਮੇਂ ਪੰਥ ਦੇ ਜਿੰਨੇ ਵੀ ਮਹਾਂਪੁਰਖ ਸਨ, ਜਥੇਬੰਦੀਆਂ ਸਨ, ਸੰਪਰਦਾਵਾਂ ਸਨ, ਉਹਨਾਂ ਸਾਰਿਆਂ ਨੂੰ ਬੁਲਾਇਆ ਗਿਆ। ਉਹਨਾਂ ਦੇ ਵਿੱਚ ਸੱਚਖੰਡ ਵਾਸੀ ਪੰਥ ਰਤਨ ਸ਼੍ਰੀਮਾਨ ਸੰਤ ਗਿਆਨੀ ਸੁੰਦਰ ਸਿੰਘ ਜੀ ਪਿੰਡਰਾਂ ਵਾਲੇ ਮਹਾਂਪੁਰਖ ਉਹ ਵੀ ਹਾਜ਼ਰ ਹੋਏ ਅਤੇ ਮਹਾਂਪੁਰਖਾਂ ਨੇ ਆਏ ਹੋਏ ਪਾਵਨ ਸ਼੍ਰੀ ਮੁਖ ਵਾਕ ਦੀ ਕਥਾ ਕੀਤੀ। ਹੁਕਮਨਾਮਾ ਕਿਹੜਾ ਆਇਆ ਸੀ? ਜੈਸਰੀ ਰਾਗ ਦੀ ਵਾਰ ਦਾ ਪਹਿਲਾ ਸਲੋਕ, ਉਸ ਦੀ ਕਥਾ ਮਹਾਂਪੁਰਖਾਂ ਨੇ ਕੀਤੀ। ਪਹਿਲੀ ਵਾਰ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਨੇ ਵੱਡੇ ਸਤਿਪੁਰਸ਼ ਸ਼੍ਰੀਮਾਨ ਸੰਤ ਗਿਆਨੀ ਸੁੰਦਰ ਸਿੰਘ ਜੀ ਪਿੰਡਰਾਂ ਵਾਲਿਆਂ ਦੇ ਮੁਖਾਰਬਿੰਦ ਤੋਂ ਤੁਰਕੀ ਬਾਣੀ ਦੀ ਪਾਵਨ ਸ਼੍ਰੀ ਮੁਖ ਵਾਕ ਦੀ ਕਥਾ ਸੁਣੀ। ਉਹਦਾ ਮਨ 'ਤੇ ਇੰਨਾ ਡੂੰਘਾ ਅਸਰ ਹੋਇਆ, ਮਹਾਂਪੁਰਖਾਂ ਨੇ ਉਦੋਂ ਹੀ ਮਨ ਬਣਾ ਲਿਆ ਸੀ ਬਈ ਇਹ ਪੂਰਨ ਮਹਾਂਪੁਰਖ ਨੇ, ਗੁਰਬਾਣੀ ਨਾਲ ਅੱਠੇ ਪੈਰ ਜੁੜੇ ਰਹਿੰਦੇ ਹਨ। ਇਹਨਾਂ ਦੀ ਸੰਗਤ ਕਰਕੇ, ਇਹਨਾਂ ਦੀ ਸੇਵਾ ਕਰਕੇ ਜਨਮ ਸਫਲਾ ਕਰਨਾ। ਫਿਰ ਜਦੋਂ ਵੱਡੇ ਮਹਾਂਪੁਰਖ ਆਪਣੇ ਆਸਣ 'ਤੇ ਆਏ, ਉੱਥੇ ਸ਼੍ਰੀਮਾਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਜਗਿਆਸੂ ਰੂਪ ਦੇ ਵਿੱਚ ਮਹਾਂਪੁਰਖਾਂ ਦੇ ਪਾਸ ਜਾਂਦੇ ਹਨ ਅਤੇ ਬੜੀ ਨਿਮਰਤਾ ਦੇ ਨਾਲ, ਵੈਰਾਗ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਬੇਨਤੀ ਕਰਦੇ ਹਨ ਵੀ ਮਹਾਂਪੁਰਖੋ ਤੁਸੀਂ ਮੈਨੂੰ ਉਪਦੇਸ਼ ਦਿਓ। ਕਿਉਂ? ਮੈਂ ਆਪ ਜੀ ਦੇ ਮੁਖਾਰਬਿੰਦ ਤੋਂ ਕਥਾ ਸਰਵਣ ਕੀਤੀ ਅਤੇ ਮੈਨੂੰ ਬਹੁਤ ਆਨੰਦ ਆਇਆ। ਹੁਣ ਮੇਰੇ ਮਨ ਦੇ ਵਿੱਚ ਫੁਰਨਾ ਉੱਠਿਆ ਕਿ ਮੈਂ ਆਪ ਜੀ ਦੇ ਨਾਲ ਰਹਿ ਕੇ, ਆਪ ਜੀ ਦੀ ਸੰਗਤ ਕਰਕੇ ਅਤੇ ਸੇਵਾ ਕਰਕੇ ਜਨਮ ਸਫਲਾ ਕਰ ਲਵਾਂ। ਇਹ ਬੇਨਤੀ ਨੂੰ ਸੁਣ ਕੇ ਵੱਡੇ ਸਤਿਪੁਰਸ਼ਾਂ ਨੇ ਮਹਾਂਪੁਰਖਾਂ ਨੂੰ ਬਚਨ ਕੀਤਾ ਸੀ, ਪਿਆਰੇ ਗਿਆਨੀ ਗੁਰਬਚਨ ਸਿੰਘ ਜੀ, ਜੇ ਤੁਸੀਂ ਉਪਦੇਸ਼ ਲੈਣਾ ਚਾਹੁੰਦੇ ਹੋ ਫਿਰ ਕਲਗੀਧਰ ਪਾਤਸ਼ਾਹ ਦੀ ਆਗਿਆ ਹੈ, 5 ਪਿਆਰਿਆਂ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਪੀਵੋ ਪਾਹੁਲ ਖੰਡ ਤਾਰ ਹੋਏ ਜਨਮ ਸੁਹੇਲਾ। ਸਾਡੇ ਜਥੇ ਦਾ ਨਿਯਮ ਹੈ, ਜਿਹੜਾ ਵੀ ਵਿਦਿਆਰਥੀ ਸਾਡੇ ਜਥੇ ਵਿੱਚ ਸ਼ਾਮਿਲ ਹੋਣਾ ਚਾਹੁੰਦਾ ਹੈ, ਉਹਨੂੰ ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਂਦਾ। ਤੁਸੀਂ ਅੰਮ੍ਰਿਤ ਛਕੋ। ਅਤੇ ਮਹਾਂਪੁਰਖ ਸ਼੍ਰੀਮਾਨ ਸੰਤ ਗਿਆਨੀ ਸੁੰਦਰ ਸਿੰਘ ਜੀ ਪਿੰਡਰਾਂ ਵਾਲੇ ਮਹਾਂਪੁਰਖ ਆਪ 5 ਪਿਆਰਿਆਂ ਵਿੱਚ ਸ਼ਾਮਿਲ ਹੋਏ। ਉਹਨਾਂ ਨੇ ਆਪਣੇ ਉੱਤਰਾਧਿਕਾਰੀ, ਆਪਣੇ ਵਿਦਿਆਰਥੀ, ਆਪਣੇ ਜਾਨਸ਼ੀਨ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਨੂੰ ਆਪਣੇ ਮੁਬਾਰਕ ਕਰ ਕਮਲਾਂ ਦੇ ਨਾਲ ਅੰਮ੍ਰਿਤ ਛਕਾਇਆ। ਅਤੇ ਉਸ ਤੋਂ ਬਾਅਦ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ 5 ਪਿਆਰਿਆਂ ਦੇ ਵਿੱਚ ਸ਼ਾਮਲ ਹੋ ਕੇ ਮੂਲ ਮੰਤਰ ਵਾਹਿਗੁਰੂ ਮੰਤਰ ਦ੍ਰਿੜ ਕਰਵਾਇਆ। ਜੋ ਹੋਰ ਗੁਰਮਤਿ ਦੀ ਸਿੱਖਿਆ ਸੀ, ਰਹਿਤ ਗੁਰਮਤਿ ਦੀ ਰਹਿਣੀ ਬਹਿਣੀ ਕਹਿਣੀ, ਉਹ ਸਾਰੀ ਸਮਝਾਈ। ਮਹਾਂਪੁਰਖ ਬਾਅਦ ਵਿੱਚ ਸਿੰਘਾਂ ਦੇ ਨਾਲ ਬਚਨ ਕਰਦੇ ਸਨ
ਜੋ ਪੰਜ ਪਿਆਰਿਆਂ ਨੇ ਸਾਨੂੰ ਗੁਰਮਤਿ ਨਾਮ ਦ੍ਰਿੜ ਕਰਵਾਇਆ ਸੀ, ਜਦ ਤੋਂ ਅੰਮ੍ਰਿਤ ਛਕਿਆ ਹੈ, ਉਹ ਸਾਨੂੰ ਕਦੀ ਵੀ ਵਿਸਰਿਆ ਨਹੀਂ ਹੈ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸਈ ਨਾਨਕਾ ਪੂਰਨ ਸੋਈ ਸੰਤ। ਐਸੀ ਉਹਨਾਂ ਮਹਾਂਪੁਰਖਾਂ ਦੀ ਅਵਸਥਾ ਬਣੀ। ਫਿਰ ਤਕਰੀਬਨ 7 ਸਾਲ ਮਹਾਂਪੁਰਖਾਂ ਦੇ ਜਥੇ ਵਿੱਚ ਰਹੇ ਹਨ। 7 ਸਾਲ ਮਹਾਂਪੁਰਖਾਂ ਦੇ ਜਥੇ ਵਿੱਚ ਰਹਿ ਕੇ ਸਭ ਤੋਂ ਪਹਿਲੀ ਸੇਵਾ ਇਹ ਸੀ, ਅੰਮ੍ਰਿਤ ਵੇਲੇ ਉੱਠ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਾ। ਉਸ ਤੋਂ ਬਾਅਦ ਹੁਕਮਨਾਮਾ, 5 ਬਾਣੀਆਂ ਦਾ ਨਿਤਨੇਮ, ਸੁਖਮਨੀ ਸਾਹਿਬ ਜੀ ਦਾ ਪਾਠ, ਇਹ ਮਹਾਂਪੁਰਖ ਆਪ ਕਰਿਆ ਕਰਦੇ ਸਨ। ਅਤੇ ਫਿਰ ਮਹਾਂਪੁਰਖ, ਵੱਡੇ ਮਹਾਂਪੁਰਖ ਜਦੋਂ ਕਥਾ ਕਰਦੇ ਸਨ, ਉਸ ਵੇਲੇ ਮਹਾਂਪੁਰਖ ਕਥਾ ਦਾ ਪਾਠ ਨਾਲ ਕਰਵਾਉਂਦੇ ਸਨ। ਮਹਾਂਪੁਰਖ ਕਥਾ ਕਰਦੇ ਅਤੇ ਕਥਾ ਸੁਣਦਿਆਂ ਸੁਣਦਿਆਂ ਕਈ ਵਾਰੀ ਮਹਾਂਪੁਰਖਾਂ ਦੀ ਬਿਰਤੀ ਅਕਾਲ ਪੁਰਖ ਦੇ ਨਾਲ ਜੁੜ ਜਾਣੀ। ਮਹਾਂਪੁਰਖਾਂ ਨੇ ਕਥਾ ਕਰਦਿਆਂ ਕਰਦਿਆਂ ਜਦੋਂ ਅਰਥਾਂ ਦੀ ਸੰਪੂਰਨਤਾ ਕਰਕੇ ਅੱਗੇ ਹੋਰ ਪੰਕਤੀ ਦੇ ਅਰਥ ਕਰਨੇ ਹੁੰਦੇ ਸਨ, ਅਤੇ ਮਹਾਂਪੁਰਖ ਅਗਲੀ ਪੰਕਤੀ ਪੜ੍ਹਦੇ, ਅਤੇ ਕਈ ਵਾਰ ਕੁਝ ਸਮਾਂ ਰੁਕ ਵੀ ਜਾਂਦੇ। ਅਤੇ ਵੱਡੇ ਮਹਾਂਪੁਰਖ ਉਸ ਵੇਲੇ ਸੰਗਤ ਨੂੰ ਬੇਨਤੀ ਕਰਦੇ ਕਿ ਸੰਗਤ ਜੀ, ਤੁਸੀਂ ਇਹ ਨਾ ਸਮਝ ਲੈਣਾ ਬਈ ਇਹ ਗਿਆਨੀ ਗੁਰਬਚਨ ਸਿੰਘ ਜੋ ਸਾਡੇ ਨਾਲ ਕਥਾ ਦਾ ਪਾਠ ਕਰਦੇ ਹਨ, ਵੀ ਇਹਨਾਂ ਦਾ ਧਿਆਨ ਇੱਧਰ ਉੱਧਰ ਚਲਿਆ ਗਿਆ, ਤਾਂ ਪੰਕਤੀ ਪੜ੍ਹਨ ਦੇ ਵਿੱਚ ਲੇਟ ਹੋ ਗਏ ਨੇ, ਅਤੇ ਜਾਂ ਕਿਧਰੇ ਇਹਨਾਂ ਨੂੰ ਨੀਂਦ ਹੀ ਨਾ ਆ ਗਈ ਹੋਵੇ, ਆਲਸ ਨਾ ਆ ਗਈ ਹੋਵੇ, ਤਾਂ ਕਰਕੇ ਪੰਕਤੀ ਨਹੀਂ ਪੜ੍ਹ ਰਹੇ। ਨਹੀਂ, ਮਹਾਂਪੁਰਖਾਂ ਨੂੰ ਅੰਦਰਲੀ ਅਵਸਥਾ ਦਾ ਪਤਾ ਸੀ। ਉਹ ਕਹਿੰਦੇ ਜਦੋਂ ਅਸੀਂ ਕਥਾ ਕਰਦੇ ਹਾਂ, ਇਹ ਗਿਆਨੀ ਗੁਰਬਚਨ ਸਿੰਘ ਜੀ ਉਸ ਕਥਾ ਨੂੰ ਸੁਰਤ ਨਾਲ, ਪੂਰੇ ਧਿਆਨ ਦੇ ਨਾਲ, ਪੂਰੀ ਇਕਾਗਰਤਾ ਦੇ ਨਾਲ ਸੁਣਦੇ ਨੇ, ਅਤੇ ਕਥਾ ਸੁਣਦਿਆਂ ਸੁਣਦਿਆਂ ਇਹਨਾਂ ਦੀ ਸੁਰਤ ਅਕਾਲ ਪੁਰਖ ਦੇ ਨਾਲ ਜੁੜ ਜਾਂਦੀ ਹੈ। ਫਿਰ ਕੁਝ ਵਕਤ ਲੱਗਦਾ ਹੁੰਦਾ ਹੈ ਧਿਆਨ ਫਿਰ ਇਸ ਪਾਸੇ ਆਉਣ ਵਾਸਤੇ। ਇਸ ਵਾਸਤੇ ਇਹਨਾਂ 'ਤੇ ਬੜੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ, ਅਤੇ ਜੋ ਕਥਾ ਵਿਚਾਰ ਸੁਣਦਿਆਂ ਸੁਣਦਿਆਂ ਵੀ ਇਹਨਾਂ ਦੀ ਸੁਰਤ ਵਾਹਿਗੁਰੂ ਦੇ ਨਾਲ ਜੁੜਦੀ ਹੈ। ਐਸੀ ਉੱਚੀ ਅਵਸਥਾ ਦੇ ਮਾਲਕ ਉਹ ਮਹਾਂਪੁਰਖ ਸਨ। ਫਿਰ ਮਹਾਂਪੁਰਖਾਂ ਨੇ ਸੱਚਖੰਡ ਜਾਣ ਤੋਂ ਪਹਿਲਾਂ ਜਿੰਨੇ ਵਿਦਿਆਰਥੀ ਸਨ, ਅਤੇ ਉਹਨਾਂ ਨੂੰ ਇਹ ਪ੍ਰਸ਼ਨ ਕੀਤਾ ਬਈ ਸਾਨੂੰ ਜਪਜੀ ਸਾਹਿਬ ਬਾਣੀ ਦੇ 5 ਮਿੰਟਾਂ ਦੇ ਵਿੱਚ ਭਾਵ ਅਤੇ ਸਿਧਾਂਤਕ ਅਰਥ ਸਰਵਣ ਕਰਵਾਓ। ਅਤੇ ਦੂਜੇ ਵਿਦਿਆਰਥੀਆਂ ਨੇ ਯਤਨ ਕੀਤਾ, ਆਪੋ ਆਪਣੇ ਢੰਗ ਦੇ ਨਾਲ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਪੈਨ ਪੈਨ ਤੋਹੇ ਤੇਤੀ, ਪਰ 5 ਮਿੰਟਾਂ ਦੇ ਵਿੱਚ ਸੰਪੂਰਨ ਜਪਜੀ ਸਾਹਿਬ ਜੀ ਦੇ ਸਾਰ ਅੰਸ਼ ਨੂੰ, ਸਿਧਾਂਤ ਨੂੰ ਪੂਰਨ ਨਾ ਸਰਵਣ ਕਰਵਾ ਸਕੇ। ਪਰ ਜਦੋਂ ਇਹਨਾਂ ਮਹਾਂਪੁਰਖਾਂ ਵੱਲ ਇਸ਼ਾਰਾ ਕੀਤਾ ਗਿਆ, ਇਹਨਾਂ ਨੇ ਕਵਿਤਾ ਦੇ ਰੂਪ ਦੇ ਵਿੱਚ ਤਕਰੀਬਨ 3.5 ਮਿੰਟਾਂ ਦੇ ਵਿੱਚ ਜਪਜੀ ਸਾਹਿਬ ਜੀ ਦੇ ਸੰਪੂਰਨ ਅਰਥ ਕਰਕੇ ਸੁਣਾ ਦਿੱਤੇ। ਅਤੇ ਉਸ ਵੇਲੇ ਵੱਡੇ ਮਹਾਂਪੁਰਖ ਸੰਤ ਗਿਆਨੀ ਸੁੰਦਰ ਸਿੰਘ ਜੀ ਪਿੰਡਰਾਂ ਵਾਲੇ ਮਹਾਂਪੁਰਖ ਬੜੇ ਪ੍ਰਸੰਨ ਹੋਏ। ਕਹਿੰਦੇ ਵੀ ਇਹਨਾਂ ਨੇ ਸਾਡੀ ਵਿੱਦਿਆ ਪੜ੍ਹੀ ਸਫਲ ਕਰਨੀ ਹੈ। ਬਸ ਇਹ ਉਹਨਾਂ ਦੇ ਬਚਨ ਸਨ, ਵਰਦਾਨ ਕਹਿ ਲਓ, ਆਸ਼ੀਰਵਾਦ ਕਹਿ ਲਓ। ਅਤੇ ਫਿਰ ਮਹਾਂਪੁਰਖਾਂ ਨੇ ਇੱਕ ਦਿਨ ਇਹ ਵੀ ਪੁੱਛਿਆ ਵੀ ਗਿਆਨੀ ਗੁਰਬਚਨ ਸਿੰਘ ਜੀ, ਤੁਸੀਂ ਆਪਣੀ ਜ਼ਿੰਦਗੀ ਵਿੱਚ ਕੀ ਕਰਨਾ ਚਾਹੁੰਦੇ ਹੋ? ਤੁਹਾਡੇ ਮਨ ਦਾ ਮਨੋਰਥ ਕੀ ਹੈ? ਅੱਗੋਂ ਮਹਾਂਪੁਰਖ ਕਹਿਣ ਲੱਗੇ, ਜਿਵੇਂ ਆਪ ਜੀ ਦਾ ਹੁਕਮ ਹੋਵੇ। ਵੱਡੇ ਮਹਾਂਪੁਰਖ ਕਹਿਣ ਲੱਗੇ ਬਈ ਜੇ ਤਾਂ ਤੁਸੀਂ
ਦੁਨੀਆ ਦੇ ਕੰਮ ਕਰਨਾ ਚਾਹੁੰਦੇ ਹੋ, 100 ਕੰਮ ਵੀ ਕਰ ਲਵੋ, ਉਹ ਤੁਹਾਡੀ ਇੱਛਾ ਹੈ। ਪਰ ਜੇ ਤੁਸੀਂ ਇੱਕ ਕੰਮ ਕਰਨਾ ਚਾਹੋ ਤੇ ਤਾਂ ਵੀ ਦੱਸ ਦਿਓ। ਮਹਾਂਪੁਰਖ ਪੁੱਛਣ ਲੱਗੇ, ਉਹ ਇੱਕ ਕੰਮ ਕਿਹੜਾ ਹੈ? ਤਾਂ ਉਸ ਵੇਲੇ ਵੱਡੇ ਸਤਿਪੁਰਸ਼ ਕਹਿਣ ਲੱਗੇ, ਇੱਕ ਕੰਮ ਇਹ ਹੈ, ਜਨ ਨਾਨਕ ਤੋੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹ ਨਾਮ ਜਪਾਵੇ। ਆਪ ਨਾਮ ਜਪਣਾ, ਦੂਸਰਿਆਂ ਨੂੰ ਜਪਾਉਣਾ, ਆਪ ਬਾਣੀ ਪੜ੍ਹਨੀ, ਦੂਜਿਆਂ ਨੂੰ ਪੜ੍ਹਾਉਣੀ, ਆਪ ਸੇਵਾ ਕਰਨੀ, ਦੂਜਿਆਂ ਨੂੰ ਕਰਵਾਉਣੀ, ਆਪ ਸਿਮਰਨ ਕਰਨਾ, ਦੂਜਿਆਂ ਨੂੰ ਸਿਮਰਨ ਕਰਵਾਉਣਾ, ਗੁਰਮਤਿ ਦੀ ਰਹਿਣੀ ਬਹਿਣੀ ਕਹਿਣੀ ਵਿੱਚ ਰਹਿਣਾ। ਜੇ ਇੱਕ ਕੰਮ ਤੁਸੀਂ ਇਹ ਕਰ ਲਵੋ ਤੇ ਦੁਨੀਆ ਦੇ 100 ਕੰਮ ਵੀ ਇਹਦੇ ਬਰਾਬਰ ਨਹੀਂ ਹੋ ਸਕਦੇ। ਤੇ ਫਿਰ ਇਹਨਾਂ ਮਹਾਂਪੁਰਖਾਂ ਨੇ ਸੀਸ ਝੁਕਾ ਦਿੱਤਾ, ਕਹਿਣ ਲੱਗੇ, ਮਹਾਂਪੁਰਖੋ ਫਿਰ ਮੈਨੂੰ ਇੱਕੋ ਹੀ ਕੰਮ ਕਰਨ ਦੀ ਆਗਿਆ ਦਿਓ, ਮੈਂ ਇਹੀ ਕੰਮ ਕਰਾਂਗਾ। 39 ਸਾਲ ਕੁਝ ਮਹੀਨੇ ਮਹਾਂਪੁਰਖਾਂ ਤੋਂ ਬਾਅਦ ਇਹਨਾਂ ਮਹਾਂਪੁਰਖਾਂ ਨੇ ਨਵੀਂ ਟਕਸਾਲ ਸੰਪਰਦਾਇ ਪਿੰਡਰਾਂ ਦੀ ਸੇਵਾ ਕੀਤੀ ਤੇ ਅਖੀਰਲੇ ਦਿਨ ਤੱਕ ਮਹਾਂਪੁਰਖ ਸਿੰਘਾਂ ਨੂੰ ਕਥਾ ਸਰਵਣ ਕਰਵਾਉਂਦੇ ਰਹੇ, ਬਾਣੀ ਪੜ੍ਹਦੇ ਪੜ੍ਹਾਉਂਦੇ ਰਹੇ, ਆਪ ਗੁਰਮਤਿ ਦੀ ਰਹਿਣੀ ਬਹਿਣੀ ਕਹਿਣੀ ਸਹਿਣੀ ਵਿੱਚ ਪਰਪੱਕ ਰਹਿੰਦੇ। ਤਾਂ ਸਾਰੇ ਸਿੰਘਾਂ ਨੂੰ ਵੀ ਬਾਣੀ ਦੀ ਰਹਿਤ ਵਿੱਚ ਪਰਪੱਕ ਰਹਿਣ ਦੀ ਸਿੱਖਿਆ ਦਿੰਦੇ ਹੋਏ ਤੇ ਅਖੀਰ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਰਾਜੇ ਸਨ। ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼, ਚੌਂਕ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ, ਉਸ ਜਗ੍ਹਾ 'ਤੇ ਮਹਾਂਪੁਰਖਾਂ ਨੇ ਸੱਚਖੰਡ ਪਿਆਨਾ ਕੀਤਾ ਸੀ। ਤੇ ਉਹਨਾਂ ਮਹਾਂਪੁਰਖਾਂ ਤੋਂ ਬਾਅਦ ਸ਼੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਪਿੰਡਰਾਂ ਵਾਲੇ ਮਹਾਂਪੁਰਖਾਂ ਨੇ ਉੱਥੇ ਗੁਰਮਤਿ ਵਿਦਿਆਲਾ ਚਲਾਇਆ, ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਦੀ ਸਥਾਪਨਾ ਕੀਤੀ ਤੇ ਉਹਨੂੰ ਨਵੀਂ ਟਕਸਾਲ ਦਾ ਹੈੱਡਕੁਆਟਰ ਬਣਾਇਆ ਸੀ ਤੇ ਜੋ ਹੁਣ ਤੱਕ ਚੱਲਿਆ ਆ ਰਿਹਾ ਹੈ। ਇਸ ਤਰ੍ਹਾਂ ਉਹਨਾਂ ਮਹਾਂਪੁਰਖਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਲੱਖਾਂ ਪ੍ਰਾਣੀਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ, ਹਜ਼ਾਰਾਂ ਨੂੰ ਪ੍ਰਚਾਰਕ ਗ੍ਰੰਥੀ ਪਾਠੀ ਬਣਾਇਆ, ਸੈਂਕੜੇ ਕਥਾਵਾਚਕ ਗਿਆਨੀ ਸਿੰਘ ਪੈਦਾ ਕੀਤੇ ਤੇ ਦਰਜਨਾਂ ਉਹ ਵਿਦਵਾਨ ਪੈਦਾ ਕੀਤੇ ਜਿਨ੍ਹਾਂ ਨੇ ਕੌਮ ਦੀ ਪੰਥ ਦੀ ਮਹਾਨ ਸੇਵਾ ਕੀਤੀ। ਤੇ ਹੁਣ ਵੀ ਕਈ ਉਹਨਾਂ ਵਿੱਚੋਂ ਬਹੁਤ ਥੋੜ੍ਹੇ ਸਾਡੇ ਪਾਸ ਮੌਜੂਦ ਹਨ। ਸਤਿਕਾਰਯੋਗ ਸੰਤ ਗਿਆਨੀ ਸੁਰਜੀਤ ਸਿੰਘ ਜੀ ਸੋਧੀ ਜੀ, ਸੰਤ ਬਾਬਾ ਬਲਦੇਵ ਸਿੰਘ ਜੀ ਜੋਗੇਵਾਲ ਵਾਲੇ, ਇਸੇ ਤਰ੍ਹਾਂ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ, ਸਾਬਕਾ ਹੈੱਡ ਗ੍ਰੰਥੀ ਸੱਚਖੰਡ ਸ੍ਰੀ ਦਰਬਾਰ ਸਾਹਿਬ। ਹੋਰ ਵੀ ਕਈ ਗੁਰਮੁਖ ਪਿਆਰੇ ਹੋਣਗੇ ਪਰ ਬਹੁਤ ਘੱਟ ਰਹਿ ਗਏ ਨੇ ਵੀ ਜਿਨ੍ਹਾਂ ਨੇ ਮਹਾਂਪੁਰਖਾਂ ਦੀ ਸੰਗਤ ਕੀਤੀ ਹੈ ਤੇ ਹੁਣ ਵੀ ਮਹਾਂਪੁਰਖਾਂ ਦੇ ਹੁਕਮਾਂ ਅਨੁਸਾਰ ਉਹ ਅੱਗੇ ਵਿਦਿਆਰਥੀਆਂ ਨੂੰ ਵਿੱਦਿਆ ਪੜ੍ਹਾਉਣ ਦਾ ਮਹਾਨ ਪਰਉਪਕਾਰ ਦਾ ਕਾਰਜ ਕਰ ਰਹੇ ਨੇ। ਪਾਠੀ ਸਿੰਘ, ਗ੍ਰੰਥੀ ਸਿੰਘ ਅਤੇ ਨਾਲ ਹੀ ਕਥਾਵਾਚਕ ਗਿਆਨੀ ਸਿੰਘ ਬਣ ਰਹੇ ਨੇ। ਇਹ ਉਹਨਾਂ ਮਹਾਂਪੁਰਖਾਂ ਦੀ ਹੀ ਕਿਰਪਾ ਮੰਨੀ ਜਾ ਸਕਦੀ ਹੈ। ਆਪ ਜੀ ਦਾ ਬਾਬਾ ਜੀ ਜਿਹੜਾ ਸੀਗਾ ਵਿੱਦਿਆ, ਆਪ ਜੀ ਦੀ ਮੁੱਢਲੀ ਵਿੱਦਿਆ ਆਪ ਜੀ ਨੇ ਮਹਾਂਪੁਰਖਾਂ ਕੋਲ ਕਿੰਨਾ ਸਮਾਂ ਰਹਿਣਾ ਕੀਤਾ ਜਾਂ ਆਪ ਦੀ ਜਥੇ ਵਿੱਚ ਕਦੋਂ ਆਉਣਾ ਕੀਤਾ ਸੀ? ਦਾਸ ਦੀ ਉਮਰ ਉਸ ਵੇਲੇ ਪੂਰਾ ਤਾਂ ਯਾਦ ਨਹੀਂ, ਕੋਈ 5 ਤੋਂ 6 ਸਾਲ ਦੇ ਵਿੱਚ ਸੀ। ਹੁਣ ਪਰਿਵਾਰ ਦਾ ਜਿਹੜਾ ਮਾਹੌਲ ਸੀ ਉਹ ਪਹਿਲਾਂ ਤੋਂ ਹੀ ਸਿੱਖੀ ਤੇ ਗੁਰਮਤਿ ਦੀ ਰਹਿਣੀ ਬਹਿਣੀ ਵਿੱਚ ਹੀ ਢਲਿਆ ਹੋਇਆ ਸੀ। ਸਾਡੇ ਜਿਹੜੇ ਪਿਤਾ ਜੀ ਸਨ, ਬਾਪੂ ਜੀ ਕਰਤਾਰ ਸਿੰਘ ਜੀ ਤੇ ਮਾਤਾ ਸ਼ਮਸ਼ੀਰ ਕੌਰ ਜੀ, ਤੇ ਨਾਲ ਹੀ ਚਾਚਾ ਜੀ ਰਾਗੀ ਭਗਵਾਨ ਸਿੰਘ ਜੀ ਤੇ ਮਾਸੀ ਜੀ ਮਾਤਾ ਸੁਰਜੀਤ ਕੌਰ ਜੀ, ਇਹਨਾਂ ਦਾ ਇਹੀ ਫੁਰਨਾ ਸੀ ਵੀ ਸਾਰੇ ਭਚੰਗੀਆਂ ਨੂੰ ਤੇ ਜਥੇ ਵਿੱਚ ਛੱਡ ਕੇ ਗੁਰਮਤਿ ਦੀ ਵਿੱਦਿਆ ਪੜ੍ਹਾਉਣੀ ਹੈ। ਉਸ ਵੇਲੇ ਦਾਸ ਦੀ ਉਮਰ ਕੋਈ 5.5 ਸਾਲ 6 ਸਾਲ ਦੇ ਕਰੀਬ ਹੋਵੇਗੀ
ਦੂਜੇ ਭਰਾ ਉਹ ਵੱਡੇ ਸਨ ਅਤੇ ਸਾਨੂੰ ਮਹਾਂਪੁਰਖਾਂ ਦੇ ਜਥੇ ਵਿੱਚ ਭੇਜ ਦਿੱਤਾ। ਤਕਰੀਬਨ ਬਚਪਨ ਦਾ ਬਹੁਤਾ ਸਮਾਂ ਸਿੰਘਾਂ ਦੇ ਵਿੱਚ ਹੀ ਰਹਿੰਦਿਆਂ ਹੋਇਆਂ ਅਤੇ ਦਾਸ ਦਾ ਬਤੀਤ ਹੋਇਆ। ਸਾਡੇ ਜਿਹੜੇ ਉਸਤਾਦ ਸਨ ਉਸ ਵੇਲੇ ਗੁਰਮੁਖ ਪਿਆਰੇ ਬਾਬਾ ਕਰਤਾਰ ਸਿੰਘ ਜੀ ਪ੍ਰੇਮੀ ਜੀ ਲੰਗਿਆਣੇ ਦੇ ਸਨ ਅਤੇ ਉਹਨਾਂ ਦੇ ਪਾਸ ਮਹਾਂਪੁਰਖਾਂ ਨੇ ਡਿਊਟੀ ਲਾਈ, ਤੁਸੀਂ ਇਹਨਾਂ ਤੋਂ ਵਿੱਦਿਆ ਪੜ੍ਹਨੀ ਹੈ। ਅਤੇ ਪ੍ਰੇਮੀ ਜੀ ਨੇ ਹੋਰ ਵੀ ਵਿਦਿਆਰਥੀ ਸਨ ਸਾਥੋਂ ਇਲਾਵਾ, ਅਤੇ ਉਹਨਾਂ ਨੂੰ ਬਹੁਤ ਪ੍ਰੇਮ ਦੇ ਨਾਲ ਉਹ ਸੰਥਿਆ ਕਰਵਾਉਂਦੇ ਸਨ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਅਤੇ ਜੇ ਦਿਨੇ ਸੰਥਿਆ ਨਾ ਹੋਣੀ, ਰਾਤ ਨੂੰ ਵੀ ਸੰਥਿਆ ਕਰਵਾਉਂਦੇ। ਉਹ ਸੰਥਿਆ ਕਰਵਾਉਂਦਿਆਂ ਕਦੇ ਅੱਕਦੇ ਥੱਕਦੇ ਨਹੀਂ ਸਨ। ਇਸੇ ਕਰਕੇ ਮਹਾਂਪੁਰਖਾਂ ਨੇ ਉਹਨਾਂ ਦਾ ਨਾਮ ਪ੍ਰੇਮੀ ਰੱਖਿਆ, ਵੀ ਇਹ ਪ੍ਰੇਮੀ ਆ, ਬਾਣੀ ਦੇ ਪ੍ਰੇਮੀ ਨੇ। ਬਾਣੀ ਪੜ੍ਹਦਿਆਂ ਸੁਣਦਿਆਂ ਸੰਥਿਆ ਕਰਦਿਆਂ ਕਰਾਉਂਦਿਆਂ ਕਦੇ ਉਹ ਅੱਕਦੇ ਥੱਕਦੇ ਨਹੀਂ ਸਨ। ਅਤੇ ਫਿਰ ਤਕਰੀਬਨ ਦਾਸ ਦੀ 9 ਸਾਲ ਦੀ ਉਮਰ ਹੋਈ ਸੀ। ਉਸ ਵੇਲੇ ਮਹਾਂਪੁਰਖਾਂ ਨੇ ਇੱਕ ਦਿਨ ਪੁੱਛਿਆ ਸੀ, ਸਾਰੇ ਭੁਜੰਗੀ ਸ਼ਾਮ ਨੂੰ ਫਤਿਹ ਬੁਲਾਉਣ ਜਾਂਦੇ ਸੀ ਮਹਾਂਪੁਰਖਾਂ ਨੂੰ, ਅਤੇ ਮਹਾਂਪੁਰਖਾਂ ਨੇ ਸਾਰਿਆਂ ਨੂੰ ਪੁੱਛਣਾ ਵੀ ਤੁਹਾਡੀ ਸੰਥਿਆ ਕਿੱਥੇ ਚੱਲਦੀ ਹੈ। ਜਦੋਂ ਦਾਸ ਨੂੰ ਪੁੱਛਿਆ ਭੁਜੰਗੀਆ ਤੇਰੀ ਸੰਥਿਆ, ਅਤੇ ਉਸ ਵੇਲੇ ਮੇਰੀ ਸੰਥਿਆ ਵੀ ਪਹਿਲੇ ਭਾਗ ਦੇ ਵਿੱਚ ਸ਼ਾਇਦ ਚੱਲ ਰਹੀ ਸੀ। ਅਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਮਹਾਂਪੁਰਖੋ ਬਈ ਭਾਗ ਦੀ ਸੰਥਿਆ ਚੱਲ ਰਹੀ, ਪਹਿਲੇ ਭਾਗ ਦੀ। ਕਹਿੰਦੀ ਉਮਰ, ਮੈਂ ਕਿਹਾ ਉਮਰ 9 ਸਾਲ ਦੇ ਕਰੀਬ ਹੈ। ਕਹਿਣ ਲੱਗੇ ਮੈਂ 7 ਸਾਲ ਦਾ ਅਖੰਡ ਪਾਠੀ ਬਣ ਗਿਆ ਸੀ, ਤੇਰੀ 9 ਸਾਲ ਦੀ ਹੋ ਗਈ ਹੈ। ਉਸ ਵੇਲੇ ਪ੍ਰੇਮੀ ਕਰਤਾਰ ਸਿੰਘ ਜੀ ਅਤੇ ਮਹਾਂਪੁਰਖਾਂ ਦੇ ਉਸ ਵੇਲੇ ਗੜਵਈ ਅਤੇ ਮਹਾਂਪੁਰਖਾਂ ਤੋਂ ਬਾਅਦ ਵਿੱਚ ਜੋ ਜਿਨ੍ਹਾਂ ਨੇ ਦਮਦਮੀ ਟਕਸਾਲ ਦੀ ਸੇਵਾ ਕੀਤੀ, ਸੰਤ ਗਿਆਨੀ ਕਰਤਾਰ ਸਿੰਘ ਜੀ ਪਿੰਡਰਾਂ ਵਾਲੇ ਮਹਾਂਪੁਰਖ, ਉਹ ਗੜਵਈ ਸਨ ਮਹਾਂਪੁਰਖਾਂ ਦੇ ਉਸ ਵੇਲੇ। ਅਤੇ ਮਹਾਂਪੁਰਖਾਂ ਨੇ ਉਹਨਾਂ ਦੀ ਡਿਊਟੀ ਲਾ ਦਿੱਤੀ ਸੀ ਵੀ ਜੋ ਸ਼੍ਰੋਮਣੀ ਕਮੇਟੀ ਨੇ ਕੁਝ ਸਰੂਪ ਮੰਗਲਾਚਰਨ ਬਦਲ ਕੇ ਛਾਪ ਦਿੱਤੇ ਸਨ, ਵੀ ਉਹਨਾਂ ਦੀ ਤੁਸੀਂ ਉੱਥੇ ਜਾ ਕੇ ਸੁਧਾਈ ਕਰਨੀ ਹੈ। ਤਕਰੀਬਨ ਇਹ 1.5-2 ਸਾਲ ਦਾ ਸਮਾਂ ਸੀ ਜਦੋਂ ਸਤਿਕਾਰਯੋਗ ਬਾਬਾ ਕਰਤਾਰ ਸਿੰਘ ਜੀ ਪ੍ਰੇਮੀ ਜੀ ਅਤੇ ਨਾਲ ਹੀ ਸੰਤ ਗਿਆਨੀ ਕਰਤਾਰ ਸਿੰਘ ਜੀ ਮਹਾਂਪੁਰਖ ਅਤੇ ਨਾਲ ਹੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਜੋ ਸੰਤ ਬਾਬਾ ਕਰਤਾਰ ਸਿੰਘ ਜੀ ਤੋਂ ਬਾਅਦ ਵਿੱਚ ਟਕਸਾਲ ਦੇ ਮੁਖੀ ਬਣਦੇ ਨੇ, ਇਹਨਾਂ 3 ਮਹਾਨ ਹਸਤੀਆਂ ਨੇ ਉਸ ਵੇਲੇ ਉਹਨਾਂ ਮੰਗਲਾਚਰਨਾਂ ਦੀ ਸੁਧਾਈ ਕਰਵਾਈ ਸੀ। ਅਤੇ ਹੁਣ ਉਹ ਉੱਧਰ ਜਾਣ ਕਰਕੇ ਸਾਡੀ ਸੰਥਿਆ ਕੁਝ ਸਮੇਂ ਲਈ ਬੰਦ ਹੋ ਗਈ ਸੀ। ਅਤੇ ਮੈਂ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਮਹਾਂਪੁਰਖੋ ਵੀ ਸਾਡੇ ਪ੍ਰੇਮੀ ਜੀ ਸਾਡੇ ਉਸਤਾਦ ਚਲੇ ਗਏ ਨੇ, ਅਤੇ ਅਸੀਂ ਉਹਨਾਂ ਚਿਰ ਹੁਣ ਹੋਰ ਚਲੋ ਬਾਣੀ ਯਾਦ ਕਰਨ ਲੱਗ ਪਏ ਹਾਂ, ਨਾਲ ਕੀਰਤਨ ਦੀ ਸਿਖਲਾਈ ਸ਼ੁਰੂ ਕਰ ਦਿੱਤੀ ਗਈ ਸੀ। ਇਸ ਢੰਗ ਦੇ ਨਾਲ ਮਹਾਂਪੁਰਖਾਂ ਦੇ ਜਥੇ ਵਿੱਚ 7 ਸਾਲ ਦੇ ਕਰੀਬ ਸਮਾਂ ਦਾਸ ਨੂੰ ਰਹਿਣ ਦਾ ਸੁਭਾਗ ਮਿਲਿਆ, ਜਿਹਦੇ ਵਿੱਚ ਗੁਰਬਾਣੀ ਦੀ ਸੰਥਿਆ ਅਤੇ ਨਾਲ ਕੀਰਤਨ ਦੇ ਨਾਲ ਕੁਝ ਸਮਾਂ ਤਬਲੇ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਅਤੇ ਨਾਲ ਨਾਲ ਜਿਹੜੇ ਕਥਾ ਦੇ ਛੋਟੇ ਗ੍ਰੰਥ ਸਨ, ਇਹ 13 ਸਾਲ ਦੀ ਉਮਰ ਤੱਕ ਮਹਾਂਪੁਰਖਾਂ ਦੇ ਵੱਡਿਆਂ ਦੇ ਸਮੇਂ ਪੜ੍ਹ ਲਏ ਸਨ। ਅਤੇ ਫਿਰ ਜਦੋਂ ਮਹਾਂਪੁਰਖ ਸੱਚਖੰਡ ਚਲੇ ਗਏ, ਉਸ ਤੋਂ ਬਾਅਦ ਸੰਤ ਗਿਆਨੀ ਮੋਹਨ ਸਿੰਘ ਜੀ ਮਹਾਂਪੁਰਖ, ਜੋ ਗੁਰਦੁਆਰਾ ਅਖੰਡ ਪ੍ਰਕਾਸ਼ ਸੰਪਰਦਾਇ ਪਿੰਡਰਾਂ ਦੇ ਮੁਖੀ ਥਾਪੇ ਗਏ। ਫਿਰ ਦਾਸ ਨੇ ਕਰੀਬ 13-14 ਸਾਲ ਦੇ ਕਰੀਬ ਉਹਨਾਂ ਮਹਾਂਪੁਰਖਾਂ ਦੇ ਜਥੇ ਵਿੱਚ ਰਹਿ ਕੇ ਫਿਰ ਜਿਹੜੇ ਹੋਰ ਕਥਾ ਵਾਲੇ ਗ੍ਰੰਥ ਸਨ ਉਹ ਉਹਨਾਂ ਤੋਂ ਪੜ੍ਹੇ, ਜਿਹਦੇ ਵਿੱਚ ਪਹਿਲਾਂ ਛੋਟੇ ਗ੍ਰੰਥ, ਉਸ ਤੋਂ ਬਾਅਦ ਵੈਰਾਗ ਸ਼ਤਕ, ਚੰਦਰ ਪ੍ਰਬੋਧ ਨਾਟਕ, ਮੋਕਸ਼ ਪੰਥ, ਬਿਰਤੀ ਪ੍ਰਭਾਕਰ, ਤਰਕ ਸੰਗ੍ਰਹਿ, ਪਿੰਗਲ ਪ੍ਰਸਤਾਰ, ਰੂਪ ਦੀ ਪਿੰਗਲ, ਵਿਆਕਰਨ, ਹੋਰ ਅਨੇਕਾਂ ਗ੍ਰੰਥ ਮਹਾਂਪੁਰਖਾਂ ਨੇ ਪੜ੍ਹਾਏ ਸਨ। ਅਤੇ ਫਿਰ 1983 ਦੇ ਵਿੱਚ ਮਹਾਂਪੁਰਖ ਪਿੰਡਰਾਂ ਗੁਰਦੁਆਰਾ ਅਖੰਡ ਪ੍ਰਕਾਸ਼
ਉੱਥੇ ਰਹਿਣ ਲੱਗ ਪਏ। ਫਿਰ ਦਾਸ ਆਗਿਆ ਲੈ ਕੇ ਉਹਨਾਂ ਤੋਂ ਕੁਝ ਸਮੇਂ ਲਈ ਯੂਪੀ ਫਾਰਮੇਸੀ ਪਰਿਵਾਰ ਕੋਲ ਚਲਿਆ ਗਿਆ। ਪਰਿਵਾਰ ਦੀ ਇੱਛਾ ਸੀ ਵੀ ਇੱਥੇ ਸਾਨੂੰ ਵੀ ਕਥਾ ਕਰਕੇ ਸੁਣਾਓ, ਅਤੇ ਕੁਝ ਸਮਾਂ ਉੱਥੇ ਪਰਿਵਾਰ ਕੋਲ ਰਹਿਣ ਦਾ ਮੌਕਾ ਮਿਲਿਆ। ਅਤੇ ਫਿਰ ਉਸ ਤੋਂ ਬਾਅਦ ਦਾਸ ਨੂੰ ਗੁਰਦੁਆਰਾ ਸੱਚਖੰਡ ਬੋਪਾ ਰਾਏ ਕਲਾਂ ਸ਼੍ਰੀਮਾਨ ਸੰਤ ਬਾਬਾ ਅਜਾਇਬ ਸਿੰਘ ਜੀ, ਜੋ ਵੱਡੇ ਮਹਾਂਪੁਰਖਾਂ ਦੇ ਗੁਰਭਾਈ ਸਨ, ਉਹਨਾਂ ਦਾ ਨਗਰ ਵੀ ਬੋਪਾ ਰਾਏ ਕਲਾਂ ਸੀ। ਅਤੇ ਹੋਰ ਸੰਗਤ ਨੇ ਬੇਨਤੀ ਕੀਤੀ। ਗਿਆਨੀ ਨਿਰੰਜਨ ਸਿੰਘ ਜੀ ਵੈਦ ਜੀ ਉੱਥੇ ਉਸ ਵੇਲੇ ਸੇਵਾ ਕਰਦੇ ਸਨ, ਅਤੇ ਉਹ ਕਹਿਣ ਲੱਗੇ ਵੀ ਤੁਸੀਂ ਇੱਥੇ ਕਥਾ ਆਰੰਭ ਕਰੋ ਅਤੇ ਨਾਲ ਵਿਦਿਆਰਥੀਆਂ ਨੂੰ ਪੜ੍ਹਾਓ। 1984 ਦੇ ਵਿੱਚ ਜਦੋਂ ਦਰਬਾਰ ਸਾਹਿਬ ਜੀ 'ਤੇ ਅਟੈਕ ਹੁੰਦਾ ਹੈ, ਉਸ ਤੋਂ ਕੁਝ ਸਮਾਂ ਪਹਿਲਾਂ ਗੁਰਦੁਆਰਾ ਸੱਚਖੰਡ ਬੋਪਾ ਰਾਏ ਕਲਾਂ ਵਿਖੇ ਕਥਾ ਆਰੰਭ ਕੀਤੀ ਗਈ ਸੀ। 1986 ਦੇ ਵਿੱਚ ਫਿਰ ਉਹ ਸੰਪੂਰਨ ਕੀਤੀ ਗਈ। ਉਸ ਤੋਂ ਬਾਅਦ ਫਿਰ ਸੰਤ ਬਾਬਾ ਇੰਦਰ ਸਿੰਘ ਜੀ, ਪਿੰਡਰਾਂ ਵਾਲੇ ਮਹਾਂਪੁਰਖ, ਵੱਡੇ ਮਹਾਂਪੁਰਖ ਸੰਤ ਬਾਬਾ ਸੁੰਦਰ ਸਿੰਘ ਜੀ ਦੇ ਛੋਟੇ ਭਰਾਤਾ ਸਨ, ਅਤੇ ਉਹਨਾਂ ਨੇ ਕਹਿ ਦਿੱਤਾ ਵੀ ਬੱਧਨੀ ਸਾਡੇ ਕੋਲ ਆ ਜਾਓ, ਇੱਥੇ ਤੁਸੀਂ ਕਥਾ ਆਰੰਭ ਕਰੋ। ਦੂਜੀ ਕਥਾ ਸੰਤ ਬਾਬਾ ਇੰਦਰ ਸਿੰਘ ਜੀ ਨੇ ਬੱਧਨੀ ਕਲਾਂ ਆਰੰਭ ਕਰਵਾਈ, ਅਤੇ ਚਲੋ ਉਹ ਉੱਥੇ ਕਥਾ ਆਰੰਭ ਹੋਈ। ਫਿਰ ਜਿੱਥੇ ਪ੍ਰੋਗਰਾਮ ਬਾਹਰ ਵੀ ਜਾਣ ਦਾ ਬਣਦਾ, ਉੱਥੇ ਉਹ ਕਥਾ ਨਾਲ ਚੱਲਦੀ ਰਹੀ। ਤਕਰੀਬਨ ਹੁਣ 5ਵੀਂ ਕਥਾ ਚੱਲਦੀ ਆ ਲੜੀਵਾਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਅਤੇ ਇੱਕ ਕਥਾ ਅਮਰੀਕਾ ਦੇ ਵਿੱਚ ਡੈਲਸ ਦੇ ਵਿੱਚ ਆਰੰਭ ਕੀਤੀ ਗਈ ਸੀ, ਅਤੇ ਥੋੜ੍ਹੀ ਜਿਹੀ ਉਹਦੇ ਵਿੱਚ ਰੁਕਾਵਟ ਪਈ। ਹੁਣ ਗੁਰੂ ਮਹਾਰਾਜ ਦੀ ਕਿਰਪਾ ਦੁਆਰਾ ਉਸ ਨੂੰ ਸੰਪੂਰਨ ਕੀਤਾ ਜਾ ਰਿਹਾ ਹੈ। ਚਲੋ ਉਹ ਹੁਣ ਸਾਰੀਆਂ ਸੰਗਤਾਂ ਦੇ ਵਿੱਚ ਪਹੁੰਚਣ ਦੀ ਉਮੀਦ ਹੈ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੋਰ ਵੀ ਵਿਦਿਆਰਥੀ ਸੰਗਤਾਂ ਫਿਰ ਉਹ ਸਰਵਣ ਕਰ ਸਕਦੀਆਂ ਨੇ। ਅਤੇ ਇਸ ਤਰ੍ਹਾਂ ਉਹ ਚਲੋ ਜਿੱਥੇ ਜਿੱਥੇ ਗੁਰੂ ਮਹਾਰਾਜ ਦਾ ਹੁਕਮ ਅਤੇ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੁੰਦਾ ਰਿਹਾ ਹੈ। ਇਹ ਬਾਬਾ ਜੀ ਆਪ ਕੀਰਤਨ ਦਾ ਆਪ ਜੀ ਨੇ ਜ਼ਿਕਰ ਕੀਤਾ ਸੀ ਤਬਲੇ ਦਾ, ਅਤੇ ਉਹ ਆਪ ਜੀ ਦੇ ਉਸਤਾਦ ਜੀ ਕੌਣ ਸੀ, ਜਾਂ ਕਿਹਨਾਂ ਤੋਂ ਆਪ ਜੀ ਨੇ ਕੀਰਤਨ ਅਤੇ ਤਬਲੇ ਦੀ ਵਿੱਦਿਆ ਲਈ ਸੀ ਜੀ? ਇਹ ਦਰਅਸਲ ਪਹਿਲਾਂ ਮਹਾਂਪੁਰਖਾਂ ਦੇ ਸਮੇਂ ਰਾਗੀ ਭਾਈ ਦਰਸ਼ਨ ਸਿੰਘ ਜੀ ਹੈੱਡ ਰਾਗੀ ਹੁੰਦੇ ਸਨ। ਵੱਡੇ ਮਹਾਂਪੁਰਖਾਂ ਦੇ ਸਮੇਂ ਉਹਨਾਂ ਨੇ ਸ਼ੁਰੂਆਤ ਕਰਵਾਈ ਸੀ। ਫਿਰ ਕੁਝ ਸਮੇਂ ਤੋਂ ਬਾਅਦ ਰਾਗੀ ਸੋਹਣ ਸਿੰਘ ਜੀ, ਜਿਹੜੇ ਹੁਣ ਉੱਥੇ ਸ਼ਾਇਦ ਅਮਰੀਕਾ ਵਿੱਚ ਹੀ ਰਹਿੰਦੇ ਆ, ਉਹ ਤਬਲੇ ਦੇ ਚੰਗੇ ਉਹ ਮਾਹਰ ਸੀ। ਫਿਰ ਉਹ ਕੀਰਤਨ ਕਰਦੇ ਸੀ। ਦਾਸ ਨੂੰ ਉਹਨਾਂ ਦੇ ਨਾਲ ਤਬਲਾ ਵਜਾਉਣ ਦੀ ਡਿਊਟੀ ਮਿਲ ਗਈ। ਇਸ ਤਰ੍ਹਾਂ ਫਿਰ ਪਹਿਲਾਂ ਛੋਟੇ ਜਥਿਆਂ ਨਾਲ, ਫਿਰ ਵੱਡੇ ਜਥਿਆਂ ਨਾਲ ਵੀ ਤਬਲੇ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਰਿਹਾ। ਪਹਿਲੇ ਉਸਤਾਦ ਰਾਗੀ ਦਰਸ਼ਨ ਸਿੰਘ ਹੀ ਸਨ। ਅਤੇ ਬਾਬਾ ਜੀ ਆਪਣੇ ਜਥੇ ਵਿੱਚ ਜਦੋਂ ਆਪ ਜੀ ਰਹਿੰਦੇ ਸੀ, ਜਾਂ ਬਾਅਦ ਵਿੱਚ ਵੀ ਆਪਣੇ ਸੰਤ ਨਿਮੋਹਨ ਸਿੰਘ ਜਾਂ ਜਥੇ, ਉਦੋਂ ਦੇ ਜਥੇ ਦੇ ਵਿੱਚ ਜਿਹੜੇ ਸਿੰਘ ਸੀ, ਜਾਂ ਉਸ ਸਮੇਂ ਦੇ ਕੋਈ ਬਚਨ ਆਪ ਜੀ? ਉਸ ਵੇਲੇ ਵੱਡੇ ਮਹਾਂਪੁਰਖਾਂ ਦੇ ਸਮੇਂ ਜਦੋਂ ਸਿੰਘ ਮਹਾਂਪੁਰਖਾਂ ਦੇ ਜਥੇ ਵਿੱਚ ਰਹਿੰਦੇ ਸੀ, ਉਸ ਵੇਲੇ ਜਿਹੜਾ ਮਾਹੌਲ ਹੁੰਦਾ ਸੀ ਆਪਸ ਵਿੱਚ ਸਿੰਘਾਂ ਦਾ, ਉਹ ਬਹੁਤ ਵਧੀਆ ਹੁੰਦਾ ਸੀ। ਵੀ ਸਭ ਤੋਂ ਵੱਡੀ ਗੱਲ ਇਹ ਸੀ, ਮਹਾਂਪੁਰਖਾਂ ਦਾ ਭੈ ਅਤੇ ਭਾਉ ਇਹ ਹਰ ਸਿੰਘ ਦੇ ਮਨ ਦੇ ਵਿੱਚ ਹੁੰਦਾ ਸੀ। ਜੇ ਕੋਈ ਸਿੰਘ ਉੱਚਾ ਨੀਵਾਂ ਬੋਲਦਾ ਵੀ ਸੀ, ਅਤੇ ਉਹਦੇ ਮਨ ਦੇ ਵਿੱਚ ਇਹ ਡਰ ਹੁੰਦਾ ਸੀ ਵੀ ਜੇ ਮਹਾਂਪੁਰਖਾਂ ਨੂੰ ਪਤਾ ਲੱਗ ਗਿਆ ਅਤੇ ਕਿਤੇ ਆਪਾਂ ਨੂੰ ਘੂਰਨ ਨਾ, ਅਤੇ ਜੇ ਵੱਡੀ ਗਲਤੀ ਹੋ ਗਈ ਜੈਸੇ ਤੋੜ ਨਾ ਦੇਣ। ਅਤੇ ਇੰਨਾ ਵਧੀਆ ਮਾਹੌਲ ਸੀ, ਸਭ ਦਾ ਜੀਅ ਲੱਗਿਆ ਹੁੰਦਾ ਸੀ। ਜੇ ਕਿਸੇ ਸਿੰਘ ਦੇ ਕੋਲੋਂ ਗਲਤੀ ਹੋ ਵੀ ਜਾਣੀ, ਅਤੇ ਮਹਾਂਪੁਰਖਾਂ ਨੇ ਉਸ ਨੂੰ ਸਮਝਾਉਣ ਦਾ ਯਤਨ ਕਰਨਾ। ਅਤੇ ਜੇ ਕੋਈ ਵੱਡੀ ਗਲਤੀ ਹੁੰਦੀ ਸੀ, ਫਿਰ ਮਹਾਂਪੁਰਖ ਕਹਿ ਦਿੰਦੇ ਸੀ ਬਈ ਸਿੰਘਾ, ਅਸੀਂ ਤੈਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜੇ ਤੂੰ ਜਥੇ ਦੀ ਮਰਜ਼ਾਦਾ ਵਿੱਚ ਨਹੀਂ ਰਹਿ ਸਕਦਾ, ਵੀ ਤੂੰ ਕਿਤੇ ਹੋਰ ਚਲਿਆ ਜਾ। ਉਸ ਵੇਲੇ ਵੱਡੀ ਉਮਰ ਦੇ ਸਿੰਘ ਵੀ ਜਦੋਂ ਮਹਾਂਪੁਰਖਾਂ ਨੂੰ ਜਾਣ ਲਈ ਕਹਿੰਦੇ ਸਨ, ਉਹ ਤਾਹਾਂ ਮਾਰ ਮਾਰ ਕੇ ਰੋਣ ਲੱਗ ਜਾਂਦੇ ਸੀ ਬਈ ਅਸੀਂ ਹੁਣ ਜਾਵਾਂਗੇ ਤਾਂ ਕਿੱਥੇ ਜਾਵਾਂਗੇ। ਘਰ ਦਾ ਮੋਹ ਵੀ ਅਤੇ ਪਰਿਵਾਰ ਦਾ ਮੋਹ ਵੀ
ਉਸ ਵੇਲੇ ਸਿੰਘਾਂ ਦੇ ਮਨ ਦੇ ਵਿੱਚ ਨਹੀਂ ਸੀ ਯਾਦ ਹੁੰਦਾ। ਅਤੇ ਜਦੋਂ ਕਿਸੇ ਨੂੰ ਜਾਣਾ ਪੈਂਦਾ ਸੀ ਜਾਂ ਤੋਰਿਆ ਜਾਂਦਾ ਸੀ, ਉਸ ਵੇਲੇ ਉਹਦਾ ਮਨ ਨਹੀਂ ਸੀ ਉੱਥੋਂ ਜਾਣ ਨੂੰ ਕਰਦਾ, ਪਰ ਮਜਬੂਰੀ ਵਿੱਚ ਉਸਨੂੰ ਜਾਣਾ ਪੈਂਦਾ ਸੀ। ਅਤੇ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ। ਇੱਕ ਉਹ ਜਿਹੜੇ ਦਾਸ ਸੀ, ਉਸ ਉਸਤਾਦ ਸੀ ਗੁਰਮੁਖ ਪਿਆਰੇ ਬਾਬਾ ਪ੍ਰੇਮੀ ਜੀ, ਬਾਬਾ ਕਰਤਾਰ ਸਿੰਘ ਜੀ ਪ੍ਰੇਮੀ ਜੀ। ਉਹਨਾਂ ਨੇ ਇੱਕ ਹੱਡਬੀਤੀ ਆਪਣੀ ਘਟਨਾ ਸੁਣਾਈ। ਉਹ ਕਹਿਣ ਲੱਗੇ, ਜਦੋਂ ਮੈਂ ਮਹਾਂਪੁਰਖਾਂ ਦੇ ਕੋਲੋਂ ਗੁਰਬਾਣੀ ਦੀ ਸੰਥਿਆ ਕੀਤੀ, ਕਥਾ ਨਹੀਂ ਸਿੱਖੀ ਸੀ, ਅਤੇ ਮਹਾਂਪੁਰਖਾਂ ਨੇ ਆਪ ਉਹਨਾਂ ਨੂੰ ਸੰਥਿਆ ਕਰਵਾਈ ਸੀ। ਅਤੇ ਜਦੋਂ ਮਹਾਂਪੁਰਖਾਂ ਨੇ ਸੰਥਿਆ ਕਰਵਾਈ ਅਤੇ ਕਹਿਣ ਲੱਗੇ, ਲਓ ਪ੍ਰੇਮੀ ਜੀ, ਅਸੀਂ ਤੁਹਾਨੂੰ ਹੁਣ ਸੰਥਿਆ ਕਰਵਾ ਦਿੱਤੀ ਹੈ, ਵੀ ਹੁਣ ਤੁਸੀਂ ਅੱਗੇ ਗਾਂਹ ਸਿੰਘਾਂ ਨੂੰ ਪੜ੍ਹਾਇਆ ਕਰੋ। ਪ੍ਰੇਮੀ ਜੀ ਕਹਿਣ ਲੱਗੇ, ਮੇਰੇ ਮਨ ਦੇ ਵਿੱਚ ਖਿਆਲ ਆਇਆ ਵੀ ਮਹਾਂਪੁਰਖਾਂ ਨੇ ਮੇਰੇ 'ਤੇ ਪਰਉਪਕਾਰ ਕੀਤਾ ਹੈ, ਸੰਥਿਆ ਕਰਵਾਈ ਹੈ, ਅਤੇ ਮੇਰਾ ਵੀ ਕੋਈ ਫਰਜ਼ ਬਣਦਾ ਹੈ, ਮੈਂ ਹੁਣ ਮਹਾਂਪੁਰਖਾਂ ਦੀ ਸੇਵਾ ਕਰਾਂ। ਹੁਣ ਮਹਾਂਪੁਰਖ ਕੋਈ ਫੀਸ ਤਾਂ ਲੈਂਦੇ ਨਹੀਂ ਸੀ, ਨਾ ਮਾਇਆ ਨਾ ਹੋਰ, ਕੋਲੋਂ ਸਾਰੇ ਵਿਦਿਆਰਥੀਆਂ ਨੂੰ ਕੋਈ ਗ੍ਰੰਥ ਪੁਸਤਕ ਚਾਹੀਦਾ ਸੀ, ਬਸਤਰ ਦਵਾਈ ਬੂਟੀ ਕਿਰਾਇਆ ਭਾੜਾ ਮਹਾਂਪੁਰਖ ਕੋਲੋਂ ਹੀ ਦਿੰਦੇ ਸਨ, ਲੈਂਦੇ ਕਿਸੇ ਕੋਲੋਂ ਕੁਝ ਵੀ ਨਹੀਂ ਸੀ। ਫਿਰ ਉਹਨਾਂ ਸੋਚਿਆ ਵੀ ਹੁਣ ਵੀ ਮਹਾਂਪੁਰਖਾਂ ਦੀ ਸੇਵਾ ਕਰਨੀ ਹੈ, ਅਤੇ ਉਹ ਮਹਾਂਪੁਰਖਾਂ ਨੂੰ ਜਾ ਕੇ ਬੇਨਤੀ ਕੀਤੀ, ਕਹਿੰਦੇ ਮਹਾਂਪੁਰਖੋ, ਤੁਸੀਂ ਮੈਨੂੰ ਸੰਥਿਆ ਕਰਵਾਈ ਹੈ, ਉਸ ਵੇਲੇ ਮੈਂ ਸੰਥਿਆ ਕਰ ਰਿਹਾ ਸੀ, ਮੇਰੇ ਤੋਂ ਸੇਵਾ ਨਹੀਂ ਹੋਈ, ਅਤੇ ਹੁਣ ਮੇਰਾ ਮਨ ਦੇ ਵਿੱਚ ਫੁਰਨਾ ਵੀ ਮੈਂ ਤੁਹਾਡੀ ਸੇਵਾ ਕਰਾਂ। ਮਹਾਂਪੁਰਖ ਕਹਿਣ ਲੱਗੇ ਵੀ ਸਾਡੀ ਤਾਂ ਕੋਈ ਇੱਛਾ ਨਹੀਂ, ਜੇ ਤੇਰੇ ਮਨ ਦਾ ਫੁਰਨਾ ਹੋ ਗਿਆ ਤਾਂ ਚੱਲ ਵੱਖਰੀ ਗੱਲ ਹੈ, ਤੂੰ ਆ ਜਾਇਆ ਕਰ। ਪ੍ਰੇਮੀ ਜੀ ਕਹਿੰਦੇ, ਜੇ ਗਰਮੀ ਦਾ ਮੌਸਮ ਹੁੰਦਾ ਸੀ, ਕਈ ਵਾਰੀ ਮੈਂ ਪੱਖਾ ਚੱਲਣ ਲੱਗ ਜਾਣਾ। ਉਸ ਵੇਲੇ ਹੱਥਾਂ ਵਾਲੇ ਪੱਖੇ ਹੁੰਦੇ ਸਨ, ਅਤੇ ਕਈ ਵਾਰੀ ਜੇ ਕੋਈ ਪੱਖੇ ਵਾਲਾ ਸਿੰਘ ਹੋਣਾ ਅਤੇ ਮੈਂ ਮਹਾਂਪੁਰਖਾਂ ਦੇ ਚਰਨ ਘੁੱਟਣ ਲੱਗ ਜਾਣਾ। ਉਹ ਕਈ ਸਿੰਘ ਇਸ ਤਰ੍ਹਾਂ ਵੀ ਆਪਣੀ ਖੁਸ਼ੀ ਨਾਲ ਸੇਵਾ ਕਰਨੀ ਚਾਹੁੰਦੇ ਹੁੰਦੇ ਸੀ। ਉਹ ਪ੍ਰੇਮੀ ਜੀ ਨੇ ਦੱਸਿਆ ਵੀ ਇੱਕ ਦਿਨ ਮਹਾਂਪੁਰਖ ਦੁਪਹਿਰ ਦਾ ਸਮਾਂ ਸੀ ਅਤੇ ਬਿਰਾਜੇ ਸਨ, ਅਤੇ ਮੈਂ ਲੱਤਾਂ ਘੁੱਟ ਰਿਹਾ ਸੀ। ਮੇਰੇ ਮਨ ਦੇ ਅੰਦਰ ਹੀ ਕਈ ਫੁਰਨੇ ਉੱਠਣ ਲੱਗ ਪਏ, ਮਨ ਦਾ ਸੁਭਾਅ ਹੀ ਹੈ। ਅਤੇ ਮੈਂ ਮਨ ਦੇ ਵਿੱਚ ਇਹ ਸੋਚਣ ਲੱਗਿਆ ਵੀ ਹੁਣ ਪਾਠੀ ਬਣ ਗਏ ਹਾਂ, ਮਹਾਂਪੁਰਖਾਂ ਨੇ ਆਪ ਸੰਥਿਆ ਕਰਵਾਈ ਹੈ, ਅਤੇ ਹੁਣ ਮਹਾਂਪੁਰਖਾਂ ਦੇ ਨਾਲ ਥੋੜ੍ਹਾ ਬਹੁਤ ਸਮਾਂ ਸੇਵਾ ਕਰਾਂਗੇ, ਉਸ ਤੋਂ ਬਾਅਦ ਫਿਰ ਪਿੰਡ ਜਾਵਾਂਗੇ। ਅਤੇ ਪਿੰਡ ਜਾ ਕੇ ਪਾਠੀ ਬਣ ਗਏ ਹਾਂ, ਅਤੇ ਸਹਿਜ ਪਾਠ ਅਖੰਡ ਪਾਠ ਕਰਾਂਗੇ, ਮਾਇਆ ਮਿਲੇਗੀ। ਫਿਰ ਹੌਲੀ ਹੌਲੀ ਜਦੋਂ ਮਾਇਆ ਇਕੱਠੀ ਹੋ ਗਈ, ਫਿਰ ਇੱਕ ਘੜੀ ਲਵਾਂਗੇ, ਫੁਰਨੇ ਹੁੰਦੇ ਨੇ ਨਾ, ਅਤੇ ਫਿਰ ਮਨ ਦੇ ਵਿੱਚ ਫੁਰਨਾ ਹੋਇਆ, ਅਤੇ ਘੜੀ ਤੋਂ ਬਾਅਦ ਹੋਰ ਮਾਇਆ ਇਕੱਠੀ ਹੋਈ, ਫਿਰ ਸਾਈਕਲ ਲੈ ਲਵਾਂਗੇ। ਉਹ ਸਾਈਕਲ ਵੀ ਮੋਟਰਸਾਈਕਲ ਨਾਲੋਂ ਵਾਧੂ ਹੁੰਦਾ ਸੀ। ਮਨ ਦੇ ਵਿੱਚ ਫੁਰਨੇ ਉੱਠਦੇ ਗਏ। ਫਿਰ ਉਹ ਅਖੀਰ ਦੇ ਉੱਤੇ ਕਹਿੰਦੇ ਮਨ ਦੇ ਵਿੱਚ ਇਹ ਫੁਰਨਾ ਹੋਇਆ ਵੀ ਫਿਰ ਹੋਰ ਮਾਇਆ ਇਕੱਠੀ ਹੋ ਗਈ, ਫਿਰ ਵਿਆਹ ਕਰਾ ਲਵਾਂਗੇ। ਜਦੋਂ ਵਿਆਹ 'ਤੇ ਗੱਲ ਗਈ ਅਤੇ ਮਹਾਂਪੁਰਖ ਪਹਿਲਾਂ ਨੇਤਰ ਬੰਦ ਸੀ, ਬਰਾਜੇ ਹੋਏ ਸੀ, ਅਤੇ ਇੱਕਦਮ ਉੱਠ ਕੇ ਬੈਠ ਗਏ, ਅਤੇ ਬੜੇ ਵੱਖਰੇ ਜਿਹੀ ਅੰਦਾਜ਼ ਦੇ ਵਿੱਚ ਪ੍ਰੇਮੀ ਜੀ ਕਹਿੰਦੇ ਮੇਰੇ ਵੱਲ ਘੂਰ ਕੇ ਝਾਕੇ, ਮੈਨੂੰ ਕਹਿੰਦੇ, ਗੁਰਮੁਖਾ ਜੇ ਹੋਏ ਫੁਰਨੇ ਕਰਨੇ, ਚਲਿਆ ਜਾ ਪਿੰਡ ਨੂੰ। ਪ੍ਰੇਮੀ ਜੀ ਕਹਿੰਦੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਵੀ ਮੇਰੇ ਮਨ ਦੇ ਵਿੱਚ ਇਹ ਫੁਰਨੇ ਚੱਲ ਰਹੇ ਸੀ, ਅਤੇ ਮਹਾਂਪੁਰਖ ਬਰਾਜੇ ਸੀ, ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ। ਫਿਰ ਮੈਂ ਉਸ ਵੇਲੇ ਕੁਛ ਨਹੀਂ ਕਹਿ ਸਕਿਆ, ਬੋਲ ਨਹੀਂ ਸਕਿਆ। ਅਤੇ ਜਦੋਂ ਮਹਾਂਪੁਰਖਾਂ ਨੇ ਆਖਿਆ ਵੀ ਤੂੰ ਚਲਿਆ ਜਾ ਪਿੰਡ ਨੂੰ, ਅਤੇ ਮੈਂ ਨਿੰਮੋ ਝੂਣਾ ਹੋਇਆ, ਅਤੇ ਬਸ ਆਏਂ ਸਿਰ ਨਵਾ ਕੇ ਉੱਚੀ ਫਤਿਹ ਵੀ ਨਹੀਂ ਬੁਲਾਈ ਕਿ ਮੈਂ ਬਾਹਰ ਨਿਕਲਿਆ। ਅਤੇ ਬਾਹਰ ਨਿਕਲ ਕੇ ਜਦੋਂ ਮੈਂ ਆਪਣੇ ਆਸਨ 'ਤੇ ਆਇਆ, ਮਨ ਵਿੱਚ ਸੋਚਣ ਲੱਗਿਆ ਵੀ ਮਹਾਂਪੁਰਖਾਂ ਦੇ ਨਾਲ ਆਪਾਂ ਰਹਿਣ ਦਾ ਫੁਰਨਾ ਕੀਤਾ ਸੀ ਵੀ ਕੁਛ ਸਮਾਂ ਰਹਿ ਕੇ ਸੇਵਾ ਕਰਾਂਗੇ, ਪਰ ਮਹਾਂਪੁਰਖ ਤਾਂ ਦਿਲ ਦੀਆਂ ਬੁੱਝ ਲੈਂਦੇ ਆ, ਮਨ ਦਾ ਸੁਭਾਅ ਚੰਗੇ ਮਾੜੇ ਫੁਰਨੇ ਉਠਾਉਂਦਾ ਰਹਿੰਦਾ, ਅਤੇ ਮਹਾਂਪੁਰਖਾਂ ਕੋਲੋਂ ਤਾਂ ਕੁਛ ਲੁਕਾਇਆ ਨਹੀਂ ਜਾਣਾ। ਇਹਦੋਂ ਚੰਗਾ ਇਹੀ ਆ ਵੀ
ਆਗਿਆ ਲੈ ਕੇ ਪਿੰਡ ਜਾਂਦੇ ਹਾਂ ਅਤੇ ਉੱਥੇ ਜਾ ਕੇ ਜੋ ਮਰਜ਼ੀ ਕਰਾਂਗੇ, ਮੌਜਾਂ ਮਾਣਾਂਗੇ। ਫਿਰ ਮਨ ਵਿੱਚ ਸੋਚਿਆ ਵੀ ਹੁਣ ਛੁੱਟੀ ਲੈਣੀ ਬਹਾਨਾ ਵੀ ਕੋਈ ਚਾਹੀਦਾ। ਅਤੇ ਪ੍ਰੇਮੀ ਜੀ ਨੇ ਸਾਰੀ ਆਪਣੀ ਹੱਡਬੀਤੀ ਇਹ ਦਾਸਤਾਨ ਦਾਸ ਨੂੰ ਸੁਣਾਈ ਸੀ। ਉਹ ਕਹਿੰਦੇ ਫਿਰ ਮੈਂ ਸੋਚਿਆ ਵੀ ਮੇਰੀ ਮਾਤਾ ਢਿੱਲੀ ਆ, ਵੀ ਮੇਰੀ ਮਾਤਾ ਵੀ ਮੈਨੂੰ ਸੁਨੇਹਾ ਦਿੰਦੀ ਹੈ, ਮੈਨੂੰ ਆ ਕੇ ਮਿਲ ਕੇ ਜਾਓ। ਪ੍ਰੇਮੀ ਜੀ ਕਹਿੰਦੇ ਫਿਰ ਮੈਂ ਮਨ ਦੇ ਵਿੱਚ ਇਹ ਬਹਾਨਾ ਬਣਾ ਕੇ ਵੀ ਮੈਂ ਮਾਤਾ ਨੂੰ ਮਿਲਣ ਵਾਸਤੇ ਜਾਣਾ ਅਤੇ ਫਿਰ ਛੁੱਟੀ ਲੈ ਲੈਂਦੇ। ਅਤੇ ਜਦੋਂ ਮੈਂ ਮਹਾਂਪੁਰਖਾਂ ਦੇ ਕੋਲ ਗਿਆ ਅਤੇ ਮੇਰੇ ਮਨ ਦੇ ਵਿੱਚ ਹੀ ਸੀ ਵੀ ਮੈਂ ਹੁਣ ਬੇਨਤੀ ਕਰਾਂ, ਅਤੇ ਮਹਾਂਪੁਰਖ ਮੈਨੂੰ ਦੇਖ ਕੇ ਕਹਿੰਦੇ ਹੁਣ ਮਾਂ ਚੇਤੇ ਆ ਗਈ। ਉਹ ਗੱਲ ਕਹਿਣ ਨਹੀਂ ਦਿੱਤੀ, ਪਹਿਲਾਂ ਹੀ ਫੁਰਨਾ ਬੁੱਝ ਲਿਆ। ਅਤੇ ਪ੍ਰੇਮੀ ਜੀ ਕਹਿੰਦੇ ਮੈਂ ਹੱਕਾ ਬੱਕਾ ਰਹਿ ਗਿਆ ਵੀ ਹੁਣ ਮੈਂ ਦੱਸੋ ਕਰਾਂ ਤਾਂ ਕੀ ਕਰਾਂ। ਫਿਰ ਮਹਾਂਪੁਰਖ ਕਹਿਣ ਲੱਗੇ ਬਈ ਦੱਸ, ਸੱਚ ਦੱਸ ਤੇਰੇ ਮਨ ਦੇ ਵਿੱਚ ਕੀ ਗੱਲ ਆ। ਕਹਿੰਦਾ ਮਹਾਰਾਜ ਪਹਿਲਾਂ ਤਾਂ ਮੇਰਾ ਇਰਾਦਾ ਤੁਹਾਡੇ ਕੋਲ ਰਹਿਣਾ, ਔਰ ਹੁਣ ਮੈਂ ਤੁਹਾਡੇ ਕੋਲ ਹੀ ਨਹੀਂ ਰਹਿ ਸਕਦਾ। ਤੁਸੀਂ ਮਨ ਦੀਆਂ ਗੱਲਾਂ ਬੁੱਝ ਲੈਂਦੇ ਹੋ, ਮਨ ਦੇ ਵਿੱਚ ਤਾਂ ਬਹੁਤ ਕੁਛ ਚੱਲਦਾ ਰਹਿੰਦਾ, ਅਤੇ ਇਸ ਲਈ ਹੁਣ ਮੈਨੂੰ ਛੁੱਟੀ ਦੇ ਦਿਓ, ਮੈਂ ਪਿੰਡ ਹੀ ਜਾਣਾ। ਮਹਾਂਪੁਰਖ ਕਹਿਣ ਲੱਗੇ ਜੇ ਪਿੰਡ ਗਿਆ ਫਿਰ ਕਿਹੜਾ ਨਹੀਂ ਪਤਾ ਲੱਗਣਾ ਉੱਥੇ ਤੂੰ ਕੀ ਕਰੇਂਗਾ, ਜੋ ਉੱਥੇ ਕਰੇਂਗਾ ਉਹਦਾ ਵੀ ਪਤਾ ਤਾਂ ਲੱਗ ਹੀ ਜਾਣਾ। ਪ੍ਰੇਮੀ ਜੀ ਕਹਿੰਦੇ ਮੈਂ ਹੈਰਾਨ ਹੋ ਗਿਆ। ਮੈਂ ਕਿਹਾ ਵੀ ਹੁਣ ਫਿਰ ਕਰੀਏ ਕੀ। ਫਿਰ ਅਖੀਰ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਮਹਾਂਪੁਰਖੋ ਹੁਣ ਮੈਨੂੰ ਨਹੀਂ ਪਤਾ ਮੈਂ ਕੀ ਕਰਨਾ, ਕਿੱਥੇ ਜਾਣਾ, ਕਿੱਥੇ ਰਹਿਣਾ, ਹੁਣ ਤੁਸੀਂ ਬਚਨ ਕਰ ਦਿਓ, ਜਿਵੇਂ ਤੁਸੀਂ ਕਹੋਗੇ ਮੈਂ ਤੁਹਾਡਾ ਬਚਨ ਹੀ ਮੰਨੂਗਾ। ਅਤੇ ਫਿਰ ਮਹਾਂਪੁਰਖ ਕਹਿਣ ਲੱਗੇ ਪ੍ਰੇਮੀ ਜੀ ਅਸੀਂ ਤੁਹਾਨੂੰ ਪੜ੍ਹਾਇਆ, ਤੁਸੀਂ ਗਾਂ ਸਿੰਘਾਂ ਨੂੰ ਪੜ੍ਹਾਓ। ਪ੍ਰੇਮੀ ਜੀ ਕਹਿੰਦੇ ਫਿਰ ਮੈਂ ਆਖਿਆ ਵੀ ਹੁਣ ਮੈਂ ਤਾਂ ਜ਼ਿੰਦਗੀ ਨਾਲ ਹੀ ਰਹਿਣਾ ਤੁਹਾਡੇ, ਅਤੇ ਸਿੰਘਾਂ ਨੂੰ ਵਿੱਦਿਆ ਪੜ੍ਹਾਉਣੀ ਆ, ਸੇਵਾ ਕਰਨੀ, ਮੈਂ ਤੁਹਾਨੂੰ ਛੱਡ ਕੇ ਨਹੀਂ ਜਾਣਾ। ਅਤੇ ਮਹਾਂਪੁਰਖ ਬੜੇ ਖੁਸ਼ ਹੋਏ। ਫਿਰ ਪ੍ਰੇਮੀ ਜੀ ਕਹਿਣ ਲੱਗੇ ਇੱਕ ਦਿਨ ਮਹਾਂਪੁਰਖਾਂ ਦੇ ਕੋਲ ਮੈਂ ਗਿਆ, ਅਤੇ ਸੁਭਾਵਿਕ ਹੀ ਮੈਂ ਬੇਨਤੀ ਕੀਤੀ ਮਹਾਂਪੁਰਖੋ ਹੁਣ ਮੇਰੀ ਅਰਦਾਸ ਕਰ ਦਿਓ, ਮੈਂ ਤੁਹਾਡੇ ਨਾਲ ਹੀ ਰਵਾਂ, ਸੇਵਾ ਕਰਾਂ, ਮੈਂ ਜਾਵਾਂ ਨਾ ਕਿਤੇ ਵੀ ਹੋਰ। ਮਹਾਂਪੁਰਖ ਕਹਿਣ ਲੱਗੇ ਤੂੰ ਇੱਕ ਵਾਰੀ ਸਾਡੇ ਨਾਲ ਨਾਰਾਜ਼ ਹੋ ਕੇ ਜਾਏਗਾ, 1 ਮਹੀਨੇ ਵਾਸਤੇ ਜਾਏਗਾ ਅਤੇ ਫਿਰ ਆ ਜਾਏਗਾ। ਉਹ ਸਮਾਂ ਕਾਫੀ ਸਾਲ ਬਾਅਦ 'ਚ ਆਇਆ, ਜਦੋਂ ਅਸੀਂ ਪ੍ਰੇਮੀ ਜੀ ਕੋਲੋਂ ਸੰਥਿਆ ਕਰਦੇ ਸੀ। ਕਲਕੱਤੇ ਜਥੇ ਦਾ ਪ੍ਰੋਗਰਾਮ ਬਣਿਆ, ਕੁਝ ਸਿੰਘਾਂ ਦੀ ਆਪਸੀ ਰੰਜਿਸ਼ ਹੋ ਗਈ, ਅਤੇ ਉਹਦੇ ਵਿੱਚ ਕਲਕੱਤੇ ਤੋਂ 12-13 ਸਿੰਘ, ਉਹਨਾਂ ਵਿੱਚ ਪ੍ਰੇਮੀ ਜੀ ਵੀ, ਅਤੇ ਉਹ ਵੀ ਮਹਾਂਪੁਰਖਾਂ ਤੋਂ ਆਗਿਆ ਲੈ ਕੇ ਅਤੇ ਉਹ ਵਾਪਸ ਆ ਗਏ ਸਨ। ਅਤੇ 1 ਮਹੀਨੇ ਤੋਂ ਬਾਅਦ ਮਹਾਂਪੁਰਖਾਂ ਨੇ ਫਿਰ ਆਪਣੇ ਖਾਸ ਇੱਕ ਸਿੰਘ ਨੂੰ ਭੇਜਿਆ ਕਿ ਜਾ ਕੇ ਸਾਰੇ ਸਿੰਘਾਂ ਨੂੰ ਬੇਨਤੀ ਕਰੋ ਬਈ ਮੇਰਾ ਮਨ ਨਹੀਂ ਲੱਗਦਾ ਤੁਹਾਡੇ ਬਿਨਾਂ, ਤੁਸੀਂ ਮੇਰੇ ਕੋਲ ਆ ਜਾਓ। ਅਤੇ ਉਹ ਸਾਰੇ ਸਿੰਘਾਂ ਨੇ ਫਿਰ ਦੁਬਾਰਾ ਮਹਾਂਪੁਰਖਾਂ ਦੇ ਜਥੇ ਵਿੱਚ ਆ ਕੇ ਸ਼ਮੂਲੀਅਤ ਕੀਤੀ। ਅਤੇ ਫਿਰ ਮਹਾਂਪੁਰਖਾਂ ਨੇ ਸਾਰੇ ਸਿੰਘਾਂ ਨੂੰ ਇਕੱਠੇ ਕਰਕੇ ਇਹੀ ਬੇਨਤੀ ਕੀਤੀ, ਕਹਿੰਦੇ ਜਿੰਨਾ ਚਿਰ ਸਾਡਾ ਸਰੀਰ ਹੈ ਤੁਸੀਂ ਸਾਡੇ ਨਾਲ ਰਹੋ, ਉਸ ਤੋਂ ਬਾਅਦ ਜਿਵੇਂ ਕਿਸੇ ਦੀ ਮਰਜ਼ੀ ਹੈ, ਜਿੱਥੇ ਕਿਸੇ ਨੇ ਰਹਿਣਾ ਹੈ, ਜਿੱਥੇ ਹੋਰ ਜਾਣਾ ਹੈ, ਉਹ ਤੁਸੀਂ ਫਿਰ ਬਾਅਦ ਵਿੱਚ ਚਲੇ ਜਾਓ। ਅਤੇ ਫਿਰ ਸਾਰੇ ਸਿੰਘਾਂ ਨੇ ਮਹਾਂਪੁਰਖਾਂ ਦੇ ਬਚਨ ਨੂੰ ਸਿਰ ਮੱਥੇ 'ਤੇ ਮੰਨਿਆ, ਇਕੱਠੇ ਰਹੇ। ਬਾਅਦ ਵਿੱਚ ਚਲੋ ਜੋ ਕੁਝ ਹੋਇਆ ਅਤੇ ਹੁਣ ਹੈ ਅਤੇ ਉਹ ਸਾਰਿਆਂ ਦੇ ਸਾਹਮਣੇ ਹੀ ਆ, ਪਰ ਮਹਾਂਪੁਰਖਾਂ ਦੇ ਸਮੇਂ ਸਾਰੇ ਸਿੰਘ ਇਕੱਠੇ ਹੋ ਕੇ ਬੜੇ ਪ੍ਰੇਮ ਦੇ ਨਾਲ ਰਿਹਾ ਕਰਦੇ ਸੀ। ਬਾਬਾ ਜੀ ਹੋਰ ਕੋਈ ਜਥੇ ਦੇ ਸਿੰਘ, ਉਹਨਾਂ ਦੇ ਬਾਰੇ ਕੋਈ ਸਾਖੀ, ਕੋਈ ਪ੍ਰਸੰਗ ਜੇ ਆਪ ਜੀ ਨੂੰ ਚੇਤੇ ਹੋਵੇ ਜਾਂ? ਹੋਰ ਹੁਣ ਇੱਕ ਉਹ ਸਿੰਘ ਸਾਹਿਬ ਗਿਆਨੀ ਮਨੀ ਸਿੰਘ ਜੀ, ਪਹਿਲਾਂ ਤਾਂ ਦਰਬਾਰ ਸਾਹਿਬ ਵੀ ਉਹ ਸਿੰਘ ਸਾਹਿਬ ਰਹੇ ਸੀ, ਕੀਰਤਨ ਵੀ ਬੜਾ ਸੋਹਣਾ ਕਰ ਲੈਂਦੇ ਸੀ, ਕਿਉਂਕਿ ਦਾਸ ਤੋਂ ਪਹਿਲਾਂ ਹੀ ਉਹ ਰਹੇ ਸੀਗੇ। ਇਹ ਸੰਤ ਮੋਹਨ ਸੋਹਣਾ ਦੇ ਸਮੇਂ, ਅਤੇ ਉਹ ਜਿਹੜੇ ਪਹਿਲੇ ਵਿਦਿਆਰਥੀ ਸੀ ਉਹਨਾਂ ਵਿੱਚ ਹੀ ਉਹ ਸ਼ਾਮਲ ਸੀਗੇ। ਅਤੇ ਫਿਰ ਉਹ ਜਦੋਂ ਕੈਨੇਡਾ ਗਏ ਸੀ ਦਾਸ, ਇੱਕ ਵਾਰੀ ਉਹ ਸਰੀ ਗਿਆ ਸੀ, ਉੱਥੇ ਫਿਰ ਉਹ ਮਿਲੇ ਸੀ। ਉਹਨਾਂ ਨੇ ਕੁਛ ਉਹ ਮਹਾਂਪੁਰਖਾਂ ਦੇ ਸੰਬੰਧ ਵਿੱਚ ਕੋਈ ਪ੍ਰਸੰਗ ਲਿਖੇ ਹੋਏ ਸੀਗੇ ਗ੍ਰੰਥ ਵਿੱਚ, ਉਹ ਸਾਨੂੰ ਦੇ ਕੇ ਗਏ ਸੀਗੇ।
ਉਹਦੇ ਵਿੱਚ ਇੱਕ ਦੋ ਘਟਨਾ ਉਹਨਾਂ ਨੇ ਲਿਖੀਆਂ ਸੀਗੀਆਂ, ਅਤੇ ਚਲੋ ਜੇ ਤੁਹਾਡਾ ਫੁਰਨਾ ਉਹ ਮੈਂ ਸਾਂਝੀਆਂ ਕਰ ਦੇਣਾ। ਉਹਨਾਂ ਨੇ ਇੱਕ ਤਾਂ ਇਹ ਮਹਾਂਪੁਰਖਾਂ ਦੀ, ਚਲੋ ਉਹਨੂੰ ਸਾਖੀ ਕਹਿ ਸਕਦੇ ਹਾਂ, ਲਿਖੀ ਸੀ। ਠੁੱਲੀਵਾਲ ਪਿੰਡ ਹੈ ਬਰਨਾਲੇ ਦੇ ਨੇੜੇ, ਉੱਥੇ ਮਹਾਰਾਜ ਦਸਵੇਂ ਪਾਤਸ਼ਾਹ ਦਾ ਸਥਾਨ ਵੀ ਹੈ, ਗੁਰਦੁਆਰਾ ਜੰਡ ਸਾਹਿਬ। ਉੱਥੇ ਮਹਾਂਪੁਰਖਾਂ ਨੇ ਇੱਕ ਵਾਰ ਇਕੋਤਰੀ ਵੀ ਕੀਤੀ ਸੀ। ਫਿਰ ਪਿੰਡ ਵਿੱਚ ਵੀ ਗੁਰਦੁਆਰਾ ਸੀ, ਉੱਥੇ ਵੀ ਮਹਾਂਪੁਰਖਾਂ ਦਾ ਪ੍ਰੋਗਰਾਮ ਬਣਦਾ ਰਿਹਾ। ਅਤੇ ਉਹ ਕਹਿਣ ਲੱਗੇ ਜਦੋਂ ਠੁੱਲੀਵਾਲ ਇੱਕ ਵਾਰ ਪ੍ਰੋਗਰਾਮ ਮਹਾਂਪੁਰਖਾਂ ਦਾ ਬਣਿਆ, ਪਹਿਲੀ ਵਾਰ ਜਦੋਂ ਮਹਾਂਪੁਰਖ ਉੱਥੇ ਗਏ, ਹੁਣ ਨਾਲ ਜਥੇ ਦੇ ਸਿੰਘ ਵੀ ਸੀ, ਕੋਈ 125 150 ਦੇ ਕਰੀਬ ਮਹਾਂਪੁਰਖਾਂ ਦੇ ਜਥੇ ਨਾਲ ਸਿੰਘ ਹੁੰਦੇ ਸੀਗੇ। ਅਤੇ ਜਦੋਂ ਉੱਥੇ ਗਏ ਤਾਂ ਹੁਣ ਜਿਹੜੇ ਪ੍ਰਬੰਧਕ ਸੀਗੇ, ਅਤੇ ਉਹਨਾਂ ਨੇ ਆਪਣੇ ਘਰਾਂ ਵਿੱਚ ਜਿੰਨੇ ਸਿੰਘਾਂ ਦੇ ਆਸਣ ਲੱਗ ਸਕਦੇ ਸੀ ਲਵਾ ਲਏ। ਹੁਣ ਸਾਰੇ ਸਿੰਘਾਂ ਦੇ ਆਸਣਾਂ ਦਾ ਪ੍ਰਬੰਧ ਨਾ ਹੋਇਆ, ਅਤੇ ਹੈ ਵੀ ਸਿਆਲ ਦੇ ਦਿਨ ਸੀ, ਠੰਡ ਹੁੰਦੀ ਸੀਗੀ। ਅਤੇ ਮਹਾਂਪੁਰਖ ਉਹ ਜਿਹੜੇ ਪ੍ਰਬੰਧਕ ਸੀ ਉਹਨਾਂ ਨੂੰ ਕਹਿਣ ਲੱਗੇ, ਸਾਰੇ ਸਿੰਘਾਂ ਦੇ ਆਸਣ ਲੱਗ ਗਏ? ਉਹ ਕਹਿੰਦੇ ਜੀ ਲਾਈ ਜਾਂਦੇ ਆ। ਪਰ ਉਹਦੇ ਵਿੱਚ ਸਮੱਸਿਆ ਇਹ ਸੀ ਵੀ ਉਸ ਨਗਰ ਦੇ ਵਿੱਚ ਇੱਕ ਉਦਾਸੀ ਸੰਤ ਰਹਿੰਦੇ ਸੀ, ਉਹਨਾਂ ਦਾ ਨਾਂ ਸੀ, ਉਹਨਾਂ ਨੇ ਦੱਸਿਆ, ਸਵਾਮੀ ਸਚਦਾਨੰਦ ਜੀ। ਉਹ ਕਾਂਸ਼ੀ ਤੋਂ 40 ਸਾਲ ਪੜ੍ਹ ਕੇ ਆਏ ਸੀ। ਉਹ ਸਨਾਤਨ ਵਿਦਿਆ ਦੇ ਪੰਡਤ ਸੀਗੇ, ਆਚਾਰੀਆ ਸੀ, ਅਤੇ ਉਹ ਪਿੰਡ ਦੇ ਸਾਰੇ ਉਹਨਾਂ ਨੂੰ ਮੰਨਦੇ ਸੀਗੇ। ਅਤੇ ਹੁਣ ਮਹਾਂਪੁਰਖ ਪਹਿਲੀ ਵਾਰ ਗਏ, ਅਤੇ ਜਿਹੜੇ ਪ੍ਰਬੰਧਕ ਸੀ ਉਹਨਾਂ ਨੇ ਸੋਚਿਆ ਵੀ ਹੁਣ ਆਪਾਂ ਸਾਰੇ ਸਿੰਘਾਂ ਦੇ ਆਸਣ ਲਵਾਉਣੇ ਆ, ਮਹਾਂਪੁਰਖਾਂ ਨੂੰ ਇੱਥੇ ਜਾਣਦਾ ਕੋਈ ਨਹੀਂ, ਅਸੀਂ ਘਰਾਂ ਵਿੱਚ ਜਿਨ੍ਹਾਂ ਦਾ ਆਸਣ ਲਵਾ ਸਕਦੇ ਸੀ ਲਵਾ ਲਿਆ, ਅਤੇ ਸਿੰਘ ਬਹੁਤੇ ਨਹੀਂ, ਹੁਣ ਇਹਨਾਂ ਦੇ ਆਸਣ ਕਿਵੇਂ ਲਵਾਈਏ। ਹੁਣ ਜੇ ਕਿਸੇ ਦੇ ਘਰੇ ਬੈਠਕਾਂ ਦਾ ਪ੍ਰਬੰਧ ਪੁੱਛਣ ਵਾਸਤੇ ਜਾਂਦੇ ਵੀ ਆਸਣ ਲੱਗ ਸਕਦੇ ਆ, ਲੋਕਾਂ ਨੂੰ ਪਤਾ ਨਹੀਂ ਸੀ, ਸ਼ਰਧਾ ਨਹੀਂ ਸੀ। ਉਹ ਕਹਿੰਦੇ ਸਾਡੇ ਘਰੇ ਤਾਂ ਹੈ ਨਹੀਂ ਜੀ, ਸਾਡੇ ਪ੍ਰਾਹੁਣਿਆਂ ਨੇ ਆਉਣਾ। ਜੇ ਮੰਜਾ ਬਿਸਤਰਾ ਮੰਗਿਆ ਤਾਂ ਵੀ ਜਵਾਬ। ਫਿਰ ਉਹਨਾਂ ਸੋਚਿਆ ਵੀ ਹੁਣ ਹੋਰ ਤਾਂ ਕੋਈ ਚਾਰਾ ਹੈ ਨਹੀਂ, ਵੀ ਚਲੋ ਉਹਨਾਂ ਉਦਾਸੀ ਸੰਤਾਂ ਕੋਲੇ ਜਾਂਦੇ। ਉਹ ਪ੍ਰਬੰਧਕ ਉਹਨਾਂ ਕੋਲ ਗਏ, ਅਤੇ ਉਹਨਾਂ ਨੂੰ ਜਾ ਕੇ ਕਹਿੰਦੇ ਵੀ ਮਹਾਂਪੁਰਖੋ ਵੀ ਇਹ ਨਗਰ ਤੁਹਾਨੂੰ ਮੰਨਦਾ ਹੈ, ਅਤੇ ਅਸੀਂ ਪਿੰਡਰਾਂ ਵਾਲੇ ਮਹਾਂਪੁਰਖਾਂ ਨੂੰ ਇੱਥੇ ਕਥਾ ਵਾਸਤੇ ਬੁਲਾਇਆ, ਅਤੇ ਤੁਸੀਂ ਆਪਣਾ ਸੇਵਾਦਾਰ ਭੇਜੋ ਸਾਡੇ ਨਾਲ, ਅਸੀਂ ਸਿੰਘਾਂ ਦੇ ਆਸਣ ਲਵਾਉਣੇ ਆ। ਜੇ ਕੋਈ ਬੈਠਕ ਕਮਰਾ ਖਾਲੀ ਉੱਥੇ ਆਸਣ ਲੱਗ ਜਾਣਗੇ, ਅਤੇ ਨਹੀਂ ਜੋ ਕੋਈ ਮੰਜਾ ਬਿਸਤਰੇ ਦੀ ਸੇਵਾ ਕਰ ਸਕਦਾ, ਉਹਨਾਂ ਦੀ ਵੀ ਲੋੜ ਹੈ, ਅਤੇ ਉਹ ਮਿਲ ਜਾਵੇ। ਉਹ ਉਦਾਸੀ ਸੰਤ ਕਹਿਣ ਲੱਗੇ ਵੀ ਇਹ ਸੰਤ ਪਿੰਡਰਾਂ ਵਾਲੇ, ਇਹਨਾਂ ਦਾ ਨਾਂ ਕੀ ਆ? ਉਹ ਕਹਿੰਦੇ ਵੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਪਿੰਡਰਾਂ ਵਾਲੇ। ਕਿੱਥੋਂ ਪੜ੍ਹੇ ਆ? ਉਹ ਕਹਿੰਦੇ ਜੀ ਇਹ ਦਮਦਮੀ ਟਕਸਾਲ ਆ, ਕਲਗੀਧਰ ਪਾਤਸ਼ਾਹ ਦੀ ਚਲਾਈ, ਉਹ ਟਕਸਾਲ ਅਤੇ ਮਹਾਂਪੁਰਖਾਂ ਤੋਂ ਵੱਡਿਆਂ ਤੋਂ ਪੜ੍ਹੇ ਹੋਏ ਆ। ਉਹ ਕਹਿਣ ਲੱਗੇ ਕਥਾ ਕਿਹੜੀ ਕਰਦੇ? ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਵੀ ਇਤਿਹਾਸ ਦੀ ਕਥਾ ਵੀ ਕਰਦੇ ਆ। ਅਤੇ ਫਿਰ ਜਿਵੇਂ ਉਹਨਾਂ ਦਾ ਫੁਰਨਾ ਸੀਗਾ, ਕੋਈ ਖਿਆਲ ਸੀ, ਉਹ ਕਹਿਣ ਲੱਗੇ ਬਈ ਦੋ ਸੰਪਰਦਾਵਾਂ ਨੇ, ਨਿਰਮਲੇ ਅਤੇ ਉਦਾਸੀ। ਇਹਨਾਂ ਵਿੱਚ ਵਿਦਵਾਨ ਆ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਕਥਾ ਵੀ ਕਰ ਸਕਦੇ, ਇਤਿਹਾਸ ਦੀ ਕਥਾ ਵੀ ਕਰ ਸਕਦੇ ਨੇ। ਇਹਨਾਂ ਤੋਂ ਬਿਨਾਂ ਮੈਂ ਤਾਂ ਹੋਰ ਕੋਈ ਸੰਪਰਦਾ ਦਾ ਨਾਂ ਨਹੀਂ ਸੁਣਿਆ ਜਿੱਥੇ ਕੋਈ ਗੁਰਬਾਣੀ ਦੀ ਕਥਾ ਕਰਨ ਵਾਲਾ ਜਾਂ ਪੜ੍ਹਾਉਣ ਵਾਲਾ ਹੋਵੇ। ਅਤੇ ਇੰਨੀ ਗੱਲ ਸੁਣ ਕੇ ਫਿਰ ਇਹ ਜਿਹੜੇ ਪ੍ਰਬੰਧਕ ਸੀ ਇਹ ਕਹਿਣ ਲੱਗੇ ਵੀ ਇਹਦੇ ਬਾਰੇ ਤੁਸੀਂ ਮਹਾਂਪੁਰਖਾਂ ਦੇ ਨਾਲ ਵਿਚਾਰ ਕਰ ਲਿਓ, ਅੰਮ੍ਰਿਤ ਵੇਲੇ ਮਹਾਂਪੁਰਖਾਂ ਦੀ ਕਥਾ ਕਰਨੀ ਹੈ, ਅਤੇ ਤੁਸੀਂ ਆ ਕੇ ਕਥਾ ਸੁਣ ਲਿਓ, ਬਾਕੀ ਬਾਅਦ ਸਮਾਂ ਲੈ ਕੇ ਵਿਚਾਰ ਕਰ ਲਿਓ, ਅਤੇ ਜਿਵੇਂ ਤੁਹਾਨੂੰ ਚੰਗਾ ਲੱਗਦਾ ਠੀਕ ਹੈ। ਪਰ ਇਸ ਵੇਲੇ ਅਸੀਂ ਜੋ ਤੁਹਾਨੂੰ ਬੇਨਤੀ ਕੀਤੀ, ਸੇਵਾਦਾਰ ਭੇਜੋ ਅਤੇ ਅਸੀਂ ਆਸਣ ਲਵਾ ਦੇਈਏ। ਅਤੇ ਚਲੋ ਉਹਨਾਂ ਨੇ ਸੇਵਾਦਾਰ ਭੇਜਿਆ, ਅਤੇ ਉਹਨਾਂ ਨੇ ਨਾਲ ਜਾ ਕੇ ਕਹਿ ਕੇ ਸਿੰਘਾਂ ਦੇ ਆਸਣ ਲਵਾ ਦਿੱਤੇ। ਜਦੋਂ ਸਾਰੇ ਸਿੰਘਾਂ ਦੇ ਆਸਣ ਲੱਗ ਗਏ ਅਤੇ ਮਹਾਂਪੁਰਖ ਕਹਿਣ ਲੱਗੇ ਚਲੋ ਭਾਈ ਠੀਕ ਹੈ, ਅਤੇ ਹੁਣ ਲੰਗਰ ਪਾਣੀ ਤਿਆਰ ਆ, ਸਾਰੇ ਸਿੰਘਾਂ ਨੂੰ ਛਕਾਓ। ਅਤੇ ਫਿਰ ਮਹਾਂਪੁਰਖ ਵੀ ਆਪਣੇ ਆਸਣ 'ਤੇ ਆ ਕੇ ਆਰਾਮ ਕਰਨ ਲੱਗੇ। ਜਦੋਂ ਅੰਮ੍ਰਿਤ ਵੇਲਾ ਹੋਇਆ ਅਤੇ ਮਹਾਂਪੁਰਖਾਂ ਨੇ ਪਹਿਲਾਂ ਜਿਵੇਂ ਰੂਟੀਨ ਸੀ ਜਥੇ ਦਾ, ਅੰਮ੍ਰਿਤ ਵੇਲੇ ਗ੍ਰੰਥੀ ਸਿੰਘ ਨੇ ਉੱਠ ਕੇ ਗੁਰੂ ਮਹਾਰਾਜ ਦਾ ਆਪ ਪ੍ਰਕਾਸ਼ ਕਰਨਾ, 5 ਬਾਣੀਆਂ ਦਾ ਨਿਤਨੇਮ, ਸੁਖਮਨੀ ਸਾਹਿਬ ਦਾ ਪਾਠ, ਫਿਰ ਆਸਾ ਜੀ ਦੀ ਵਾਰ ਦਾ ਕੀਰਤਨ, ਅਤੇ ਉਸ ਤੋਂ ਬਾਅਦ ਮਹਾਂਪੁਰਖਾਂ ਨੇ ਕਥਾ ਕਰਨੀ ਸੀ। ਅਤੇ ਪਿੰਡ ਦੀ ਸੰਗਤ ਚਲੋ ਪਹਿਲਾਂ ਤਾਂ ਸਵਾਈ ਆਈ,
ਪਰ ਉਹ ਸੰਤ ਸਚਦਾਨੰਦ ਜੀ ਉਦਾਸੀ ਸੰਤ ਉਹ ਆਏ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਕੋਈ ਭੁਲੇਖਾ ਵੀ ਸੀ ਵੀ ਇਹ ਕਿੱਥੋਂ ਪੜ੍ਹੇ ਨੇ, ਕਿਹੋ ਜਿਹੀ ਕਥਾ ਕਰਨਗੇ। ਅਤੇ ਮਹਾਂਪੁਰਖਾਂ ਨੇ ਉਸ ਵੇਲੇ ਮੰਗਲਾਚਰਨ ਆਇਆ ਸੀਗਾ, ਇੱਕ ਓਂਕਾਰ ਸਤਿਗੁਰ ਪ੍ਰਸਾਦ, ਇੱਕ ਓਂਕਾਰ ਦੀ ਵਿਆਖਿਆ ਕੀਤੀ। ਉਹਦੇ ਵਿੱਚ ਕੁਛ ਤਾਂ ਜਿਹੜੀਆਂ ਗ੍ਰੰਥਾਂ ਦੀਆਂ ਵਿਚਾਰਾਂ ਉਹ ਦੱਸੀਆਂ। ਫਿਰ ਮਹਾਂਪੁਰਖਾਂ ਨੇ ਅਨੁਭਵੀ ਅਰਥ ਵੀ ਇੱਕ ਓਂਕਾਰ ਦੇ ਮੰਗਲਾਚਰਨ ਦੇ ਕੀਤੇ। ਉਹ ਉਦਾਸੀ ਸਾਹਿਬ ਸੁਣਦੇ ਰਹੇ ਅਤੇ ਜਦੋਂ ਅੱਗੇ ਬਾਣੀ ਦੀ ਕਥਾ ਕੁਝ ਕਰਕੇ ਮਹਾਂਪੁਰਖਾਂ ਨੇ ਕਥਾ ਦੀ ਸਮਾਪਤੀ ਕੀਤੀ ਅਤੇ ਉਹ ਪ੍ਰਬੰਧਕਾਂ ਨੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਮਹਾਂਪੁਰਖ ਵੀ ਉਦਾਸੀ ਸੰਤ ਹੈ, ਵੀ ਬੜੇ ਵਿਦਵਾਨ ਨੇ, ਤੁਸੀਂ ਇਹਨਾਂ ਨੂੰ ਕੁਝ ਸਮਾਂ ਦਿਓ। ਅਤੇ ਮਹਾਂਪੁਰਖਾਂ ਨੇ ਆਪ ਹੀ ਅਨਾਊਂਸਮੈਂਟ ਕਰ ਦਿੱਤੀ ਵੀ ਉਦਾਸੀ ਮਹਾਤਮਾ ਆਏ ਨੇ, ਹੁਣ ਉਹ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨਗੇ। ਅਤੇ ਜਦੋਂ ਉਹ ਆ ਕੇ ਸਟੇਜ 'ਤੇ ਖੜ੍ਹੇ ਹੋਏ ਅਤੇ ਉਹਨਾਂ ਦੇ ਇਹ ਲਫ਼ਜ਼ ਸੀ, ਉਹ ਕਹਿਣ ਲੱਗੇ, ਮੈਂ 40 ਸਾਲ ਕਾਂਸ਼ੀ ਤੋਂ ਪੜ੍ਹ ਕੇ ਆਇਆ, ਬੜੇ ਬੜੇ ਨਿਰਮਲੇ ਉਦਾਸੀ ਵਿਦਵਾਨਾਂ ਨੂੰ ਪੜ੍ਹਿਆ ਵੀ ਹੈ ਅਤੇ ਸੁਣਿਆ ਵੀ ਹੈ, ਪਰ ਜਿਹੜੇ ਇੱਕ ਓਂਕਾਰ ਦੇ ਅਰਥ ਮਹਾਂਪੁਰਖਾਂ ਨੇ ਕੀਤੇ ਆ ਨਾ, ਇਹ ਮੈਂ ਨਾ ਕਦੇ ਪੜ੍ਹੇ ਅਤੇ ਨਾ ਕਦੇ ਕਿਸੇ ਵਿਦਵਾਨ ਤੋਂ ਸੁਣੇ। ਉਹ ਕਹਿਣ ਲੱਗਾ, ਜਦੋਂ ਕੋਈ ਵਿਦਵਾਨ ਕਥਾ ਕਰਦਾ, ਪ੍ਰਚਾਰ ਕਰਦਾ, ਕੋਈ ਪ੍ਰਮਾਣ ਦਿੰਦਾ, ਕੋਈ ਦ੍ਰਿਸ਼ਟਾਂਤ ਦਿੰਦਾ, ਸਾਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਪੜ੍ਹਿਆ ਹੋਇਆ, ਕਿੰਨੇ ਕੁ ਪਾਣੀ ਵਿੱਚ ਹੈ। ਪਰ ਕਹਿੰਦੇ ਵੀ ਜਦੋਂ ਮੈਂ ਮਹਾਂਪੁਰਖਾਂ ਦੀ ਕਥਾ ਸੁਣ ਰਿਹਾ ਸੀ ਅਤੇ ਮੈਨੂੰ ਤਾਂ ਇਉਂ ਜਾਪਿਆ ਜਿਵੇਂ ਕਹਿੰਦੇ ਇਹਨਾਂ ਦਾ ਕਾੜ ਹੀ ਪਾਟਿਆ ਹੋਵੇ, ਵੀ ਪਤਾ ਨਹੀਂ ਕਿੱਥੋਂ ਇਹਨਾਂ ਨੂੰ ਅਰਥ ਇਹਨੇ ਸਫੁਰਨ ਹੋ ਰਹੇ ਸੀਗੇ। ਕਹਿੰਦਾ ਇਹਨਾਂ ਵਰਗਾ, ਕਹਿੰਦਾ ਮਹਾਂਪੁਰਖ, ਇਹਨਾਂ ਵਰਗਾ ਕਥਾਵਾਚਕ, ਇਹਨਾਂ ਵਰਗਾ ਵਿਦਵਾਨ ਮੈਂ ਨਹੀਂ ਦੇਖਿਆ। ਬਸ ਪਿੰਡ ਵਾਲਿਓ ਵੀ ਇਹੋ ਜਿਹੇ ਮਹਾਂਪੁਰਖ ਵਿਰਲੇ ਹੁੰਦੇ ਨੇ, ਤੁਸੀਂ ਰੱਜ ਕੇ ਸੇਵਾ ਕਰੋ। ਫਿਰ ਉਹੀ ਪ੍ਰਬੰਧਕ ਜਿਹੜੇ ਪਹਿਲਾਂ ਉੱਥੇ ਰਾਸ਼ਨ ਪਾਣੀ ਲਿਆ ਕੇ ਲੰਗਰ ਪਾਣੀ ਤਿਆਰ ਕਰਦੇ ਸਨ, ਅਤੇ ਉਹ ਸੰਤਾਂ ਦੇ ਕਹਿਣ ਤੋਂ ਬਾਅਦ ਜਿੰਨੇ ਉਹਨਾਂ ਦੇ ਪ੍ਰੇਮੀ ਸਨ, ਅਤੇ ਉਹਨਾਂ ਨੇ ਘਰਾਂ ਦੇ ਵਿੱਚ ਲੰਗਰ ਪਾਣੀ ਛਕਾਉਣਾ ਸ਼ੁਰੂ ਕਰ ਦਿੱਤਾ। ਦੇਸੀ ਘਿਓ ਦਾ ਲੰਗਰ, ਖੀਰ ਪ੍ਰਸ਼ਾਦ, ਮਾਲ ਪੂੜੇ ਬੇਅੰਤ ਉੱਥੇ ਚੱਲਣ ਲੱਗ ਪਏ। ਫਿਰ ਉਹ ਕਹਿੰਦੇ ਹੁਣ ਅਸੀਂ ਜਾਣ ਨਹੀਂ ਦੇਣਾ, ਵੀ ਜਿੰਨਾ ਸਮਾਂ ਹੋ ਸਕਦਾ ਸਾਡੇ ਕੋਲ ਰਵੋ। ਇਸ ਤਰ੍ਹਾਂ ਉਹ ਮਹਾਂਪੁਰਖਾਂ ਦੇ ਕਈ ਕੌਤਕ ਸੀ। ਜਿਹੜਾ ਗਿਆਨੀ ਮਨੀ ਸਿੰਘ ਜੀ ਨੇ ਸੁਣਾਇਆ ਉਹ ਮੈਂ ਤੁਹਾਨੂੰ ਹੁਣ ਸੁਣਾ ਦੇਣਾ। ਅਤੇ ਇੱਕ ਵਾਰ ਜਦੋਂ ਮਹਾਂਪੁਰਖ ਠੁੱਲੀਵਾਲ ਪਿੰਡ ਵਿੱਚ ਗਏ ਅਤੇ ਉਹਨਾਂ ਦਾ ਪ੍ਰੋਗਰਾਮ ਜਿੰਨੇ ਦਿਨਾਂ ਦਾ ਸੀ ਉਹ ਸੰਪੂਰਨ ਹੋ ਗਿਆ। ਉਸ ਤੋਂ ਬਾਅਦ ਅਗਲੇ ਪਿੰਡ ਜਿੱਥੇ ਜਾਣਾ ਸੀ, ਉਹਨਾਂ ਦੇ ਵੱਲੋਂ ਪੈਰ 'ਤੇ ਸੁਨੇਹਾ ਆ ਗਿਆ। ਉਹ ਕਹਿੰਦੇ ਮਹਾਰਾਜ ਵੀ ਸਾਡੇ ਪਿੰਡ ਵਿੱਚ ਕੋਈ ਇਹੋ ਜਿਹੀ ਘਟਨਾ ਵਾਪਰ ਗਈ ਹੈ ਵੀ ਅਸੀਂ ਹੁਣ ਇੱਥੇ ਪ੍ਰੋਗਰਾਮ ਨਹੀਂ ਬਣਾ ਸਕਦੇ, ਸਾਨੂੰ ਫਿਰ ਬਾਅਦ ਵਿੱਚ ਦੇ ਦਿਓ। ਹੁਣ ਖੜ੍ਹੇ ਪੈਰ ਦੇ ਉੱਤੇ ਜਵਾਬ ਮਿਲ ਗਿਆ ਵੀ ਹੁਣ ਅੱਗੇ ਪ੍ਰੋਗਰਾਮ ਨਹੀਂ ਬਣ ਸਕਦਾ। ਅਤੇ ਹੁਣ ਜਿਹੜੇ ਜਥੇਦਾਰ ਜ਼ਿੰਮੇਦਾਰ ਸਿੰਘ ਸਨ ਸਿਆਣੇ, ਉਹ ਆਪਸ ਵਿੱਚ ਬੈਠ ਕੇ ਵਿਚਾਰ ਕਰਨ ਲੱਗ ਪਏ ਵੀ ਹੁਣ ਇੱਥੇ ਦਾ ਪ੍ਰੋਗਰਾਮ ਕੱਲ੍ਹ ਨੂੰ ਸੰਪੂਰਨ ਹੋਣ ਜਾ ਰਿਹਾ ਹੈ ਅਤੇ ਆਪਾਂ ਕੱਲ੍ਹ ਨੂੰ ਜਾਣਾ ਕਿੱਥੇ ਗਾ। ਹੁਣ 150 ਸਿੰਘ ਉਹਨਾਂ ਦਾ ਲੰਗਰ ਪਾਣੀ ਦਾ, ਰਹਿਣ ਸਹਿਣ ਦਾ ਸਾਰਾ ਪ੍ਰਬੰਧ ਕਰਨਾ, ਕਿੱਥੇ ਜਾਣਗੇ, ਕਿੱਥੇ ਰਵਾਂਗੇ। ਉਹ ਸੋਚਣ ਲੱਗ ਪਏ। ਫਿਰ ਕਈ ਕਹਿਣ ਲੱਗੇ ਆਪਾਂ ਪਿੰਡਰਾਂ ਚੱਲਾਂਗੇ। ਉਹ ਕਹਿੰਦੇ ਪਿੰਡਰਾਂ ਵੀ ਗਾਂ ਕਿਸੇ ਨੂੰ ਹਾਲੇ ਦੱਸਿਆ ਨਹੀਂ ਹੋਇਆ, ਅਚਾਨਕ ਉੱਥੇ ਆਪਾਂ ਕਿਵੇਂ ਜਾਵਾਂਗੇ, ਉੱਥੇ ਵੀ ਤਾਂ ਲੰਗਰ ਪਾਣੀ, ਰਾਸ਼ਨ ਪਾਣੀ ਆਪ ਹੀ ਲਿਆ ਕੇ ਤਿਆਰ ਕਰਨਾ ਪੈਣਾ। ਉਹ ਸਿੰਘ ਕਈ ਤਰ੍ਹਾਂ ਦੀਆਂ ਵਿਚਾਰਾਂ ਕਰਦੇ ਸੀ। ਅਤੇ ਫਿਰ ਮਹਾਂਪੁਰਖਾਂ ਕੋਲ ਆਏ, ਕਹਿੰਦੇ ਮਹਾਰਾਜ ਵੀ ਹੁਣ ਅਗਲਾ ਪ੍ਰੋਗਰਾਮ ਵੀ ਉਹ ਜਵਾਬ ਆ ਗਿਆ, ਹੁਣ ਦੱਸੋ ਅਗਲਾ ਪ੍ਰੋਗਰਾਮ ਹੁਣ ਕੀ ਹੈ, ਵੀ ਕਿੱਥੇ ਜਾਣਾ ਚਾਹੁੰਦੇ ਆਪ ਜੀ। ਮਹਾਂਪੁਰਖ ਕਹਿਣ ਲੱਗੇ ਜਿੱਥੇ ਪਰਮੇਸ਼ਰ ਲੈ ਕੇ ਜਾਓ ਉੱਥੇ ਚਲੇ ਜਾਵਾਂਗੇ। ਹੁਣ ਉਹਨਾਂ ਨੇ ਆ ਕੇ ਸਰੋਪਾਓ ਦੇ ਦਿੱਤਾ, ਵਿਦਾਇਗੀ ਦੇ ਦਿੱਤੀ ਪਿੰਡ ਵਾਲਿਆਂ ਨੇ। ਮਹਾਂਪੁਰਖਾਂ ਨੇ ਉਹਨਾਂ ਨੂੰ ਕੋਈ ਜ਼ਿਕਰ ਨਹੀਂ ਕਰਨ ਦਿੱਤਾ, ਨਾ ਸਿੰਘਾਂ ਨੂੰ ਨਾ ਆਪ, ਵੀ ਅਗਲਾ ਪ੍ਰੋਗਰਾਮ ਕੈਂਸਲ ਹੋ ਗਿਆ, ਵੀ ਅਸੀਂ ਹੁਣ ਇੱਥੇ ਕੁਝ ਸਮਾਂ ਹੋਰ ਰਹਿ ਸਕਦੇ ਹਾਂ ਜਾਂ ਅੱਗੇ ਜਾਣਾ, ਕਿੱਥੇ ਜਾਣਾ, ਨਹੀਂ ਜਾਣਾ, ਕੋਈ ਗੱਲ ਨਹੀਂ ਸਾਂਝੀ ਹੋਣ ਦਿੱਤੀ। ਅਤੇ ਮਹਾਂਪੁਰਖ ਤੁਰ ਪਏ ਨੇ ਮੂਹਰੇ, ਅਤੇ ਉਦੋਂ ਬਹੁਤਾ ਸਵਾਰੀਆਂ ਦਾ ਵੀ ਨਹੀਂ ਸੀ ਪ੍ਰਬੰਧ, ਨੇੜੇ ਤੇੜੇ ਤੁਰ ਕੇ ਜਾਂਦੇ ਹੁੰਦੇ ਸੀ।
ਮਹਾਂਪੁਰਖ ਮੂਹਰੇ ਮੂਹਰੇ ਸਾਰੇ ਸਿੰਘਾਂ ਨੇ ਤੇ ਪੋਥੀਆਂ ਸਿਰ ਉੱਤੇ ਰੱਖ ਲੈਂਦੇ ਸੀਗੇ ਤੇ ਬਾਕੀ ਸਮਾਨ ਝੋਲੇ 'ਚ ਪਾ ਕੇ ਮੋਢਿਆਂ 'ਚ ਪਾਇਆ ਤੇ ਮਗਰ ਮਗਰ ਤੁਰ ਪਏ। ਤੇ ਇੱਕ ਦੂਜੇ ਨੂੰ ਸਿੰਘ ਪੁੱਛਣ ਵੀ ਜਾਣਾ ਕਿੱਥੇ ਆ, ਕਹਿੰਦੇ ਮਹਾਂਪੁਰਖਾਂ ਨੂੰ ਪੁੱਛੋ। ਉੱਥੇ ਕੋਈ ਡਰਦਾ ਪੁੱਛਣ ਨਾ ਜਾਵੇ, ਮਹਾਂਪੁਰਖਾਂ ਦਾ ਤਪ ਤੇਜੀ ਇੰਨਾ ਸੀਗਾ। ਤੇ ਅਖੀਰ ਮਹਾਂਪੁਰਖ ਉੱਥੋਂ 2-3 ਮੀਲ ਪਿੰਡੋਂ ਚਲੇ ਗਏ। ਉਸ ਵੇਲੇ ਟਿੱਬੇ ਬਹੁਤ ਹੁੰਦੇ ਸੀ ਤੇ ਰੋਹੀ ਰੇਤਾ ਹੀ ਰੇਤਾ, ਤੇ ਉਹ ਰੋਹੀ ਜਿਹਨੂੰ ਕਹਿੰਦੇ ਉੱਚੇ ਟਿੱਬੇ ਸੀ। ਤੇ ਉੱਥੇ ਜਾ ਕੇ ਤੇ ਮਹਾਂਪੁਰਖ ਇੱਕ ਦਰਖਤ ਦੇ ਹੇਠਾਂ ਕਹਿੰਦੇ ਵੀ ਇੱਥੇ ਆਪਣੇ ਲਿਆ ਕੇ ਕੋਈ ਦਰੀ ਚਾਦਰ ਵਿਛਾ ਦੇ, ਉੱਥੇ ਬੈਠ ਗਏ। ਤੇ ਜਦੋਂ ਮਹਾਂਪੁਰਖ ਉੱਥੇ ਬੈਠੇ, ਜਿਹੜੇ ਨਾਲ ਦੇ ਸਿੰਘ ਸੀ ਤੇ ਉਹ ਦੇਖ ਕੇ ਉਹਨਾਂ ਨੇ ਵੀ ਉੱਥੇ ਆਲੇ ਦੁਆਲੇ ਜਿੱਥੇ ਕੋਈ ਛਾਂ ਦੇਖੀ ਉੱਥੇ ਜਾ ਕੇ ਬੈਠ ਗਏ ਆਪੋ ਆਪਣੀ। ਕਿਸੇ ਨੇ ਚਾਦਰ ਵਿਛਾ ਲਈ, ਕਿਸੇ ਨੇ ਖੇਸ ਵਿਛਾ ਲਿਆ। ਫਿਰ ਜਦੋਂ ਦੁਪਹਿਰ ਜਿਹੇ ਦਾ ਵਕਤ ਹੋਇਆ ਤੇ ਹੁਣ ਭੁੱਖ ਤਾਂ ਲੱਗਦੀ ਸਾਰਿਆਂ ਨੂੰ। ਤੇ ਹੁਣ ਸਿੰਘ ਮਨ ਦੇ ਵਿੱਚ ਸੋਚਣ ਲੱਗੇ, ਕਹਿੰਦੇ ਰੋਹੀ ਵਿੱਚ ਆ ਕੇ ਬੈਠ ਗਏ ਆ ਵੀ ਹੁਣ ਇੱਥੇ ਲੰਗਰ ਪਾਣੀ ਦਾ ਕੀ ਇੰਤਜ਼ਾਮ ਹੋਊਗਾ। ਹੁਣ ਉਹ ਸਿੰਘ ਆਪਸ ਵਿੱਚ ਗੱਲਾਂ ਕਰਦੇ ਸੀ ਤੇ ਉਹਨਾਂ ਨੇ ਜਿਹੜੇ ਜਥੇਦਾਰ ਸੀ ਉਹਨਾਂ ਨੂੰ ਜਾ ਕੇ ਕਿਹਾ ਵੀ ਲੰਗਰ ਪਾਣੀ ਦਾ ਕੀ ਅੱਜ ਪ੍ਰੋਗਰਾਮ ਆ। ਉਹ ਕਹਿੰਦਾ ਮਹਾਂਪੁਰਖਾਂ ਨੂੰ ਪੁੱਛੋ, ਸਾਨੂੰ ਨਹੀਂ ਪਤਾ। ਮਹਾਂਪੁਰਖਾਂ ਕੋਲ ਹੀ ਜਾਂਦਾ, ਕੋਈ ਡਰਦਾ ਪੁੱਛੇ ਨਾ। ਤੇ ਬਸ ਉਹ ਕੁਝ ਸਮਾਂ ਬੈਠੇ ਰਹੇ ਤੇ ਮਹਾਂਪੁਰਖ ਕਹਿਣ ਲੱਗੇ, ਭਾਈ ਬਾਣੀ ਪੜ੍ਹੋ, ਤੁਹਾਡੀ ਜਿਹੜੀ ਪਰਾਰਬਧ ਦਾ ਉਹ ਇੱਥੇ ਵੀ ਆਊਗੀ ਤੇ ਤੁਸੀਂ ਬਸ ਬੇਫਿਕਰ ਹੋ ਗੋ। ਮਹਾਰਾਜ ਨੇ ਤੁਹਾਨੂੰ ਸਮਾਂ ਦਿੱਤਾ, ਬਾਣੀ ਪੜ੍ਹੋ ਤੇ ਸਮਾਂ ਸਫਲ ਕਰੋ। ਹੁਣ ਸਿੰਘ ਚਲੋ ਜਿਹੜੇ ਬਾਣੀ ਵੀ ਪੜ੍ਹਨ ਲੱਗ ਪਏ, ਹੁਣ ਜਿਹਨੂੰ ਭੁੱਖ ਲੱਗੀ ਉਹਨਾਂ ਨੂੰ ਬਾਣੀ ਕਿੱਥੇ ਪੜ੍ਹੀ ਜਾਂਦੀ ਹੈ। ਭੁੱਖੇ ਭਗਤ ਨਾ ਕੀਜੈ ਜਾਂ ਮਾਲਾ ਆਪਣੀ ਲੀਜੈ। ਕੁਛ ਸਮਾਂ ਇਸ ਤਰ੍ਹਾਂ ਬਤਾਇਆ ਤੇ ਫਿਰ ਉਸ ਵੇਲੇ ਇੱਕ 2 ਸਿੰਘ ਬੁਲਟ ਮੋਟਰਸਾਈਕਲ ਤੇ ਮਹਾਂਪੁਰਖਾਂ ਨੂੰ ਭਾਲਦੇ ਭਾਲਦੇ ਉੱਥੇ ਰੋਹੀ ਦੇ ਵਿੱਚ ਪਹੁੰਚ ਗਏ। ਤੇ ਜਦੋਂ ਮੋਟਰਸਾਈਕਲ ਦੀ ਆਵਾਜ਼ ਸੁਣੀ, ਸਾਰੇ ਸਿੰਘਾਂ ਨੇ ਵੀ ਕੰਨ ਜੇ ਚੁੱਕ ਲਏ ਤੇ ਦੂਰੋਂ ਦੇਖਿਆ ਵੀ ਮਤਲਬ ਵੀ ਕੋਈ ਮਹਾਂਪੁਰਖਾਂ ਦੇ ਪ੍ਰੇਮੀ ਆਏ ਆ। ਤੇ ਉਹਨਾਂ ਵਿੱਚੋਂ ਇੱਕ ਵੱਡੀ ਉਮਰ ਦਾ ਬਜ਼ੁਰਗ ਸੀ, ਇੱਕ ਨੌਜਵਾਨ ਸੀ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ। ਤੇ ਉਸ ਬਜ਼ੁਰਗ ਨੇ ਆ ਕੇ ਮਹਾਂਪੁਰਖਾਂ ਨੂੰ ਫਤਿਹ ਬੁਲਾਈ। ਕਹਿੰਦਾ ਮਹਾਂਪੁਰਖੋ, ਬਹੁਤ ਔਖਾ ਲੱਭਿਆ ਮੈਂ ਤੁਹਾਨੂੰ। ਜਿੱਥੇ ਜਿੱਥੇ ਤੁਸੀਂ ਗਏ ਸੀ ਅਸੀਂ ਪੁੱਛਦੇ ਆਏ ਹਾਂ ਵੀ ਹੁਣ ਕਿੱਥੇ ਪ੍ਰੋਗਰਾਮ ਆ, ਅਗਲਾ ਕਿੱਥੇ ਪ੍ਰੋਗਰਾਮ ਆ। ਤੇ ਫਿਰ ਠੁੱਲੀਵਾਲ ਪਿੰਡ ਵਿੱਚ ਆਏ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ ਗਾਂਹ ਕਿੱਥੇ ਗਏ ਆ। ਫਿਰ ਉਹ ਕਿਸੇ ਰਾਹੀ ਨੇ ਦੱਸਿਆ ਵੀ ਇੱਧਰ ਨੂੰ ਜਾਂਦੇ ਸੀ ਤੇ ਫਿਰ ਅਸੀਂ ਹੁਣ ਤੁਹਾਡੇ ਪਿੱਛੇ ਆਏ ਹਾਂ। ਤੇ ਮਹਾਂਪੁਰਖ ਕਹਿਣ ਲੱਗੇ, ਭਾਈ ਦੱਸੋ ਕਿਵੇਂ ਆਏ ਆ। ਉਹ ਸਿੰਘ ਕਹਿਣ ਲੱਗਾ, ਮਹਾਂਪੁਰਖੋ ਮੇਰਾ ਭਰਾ ਉੱਥੇ ਇੰਗਲੈਂਡ ਨੂੰ ਵਲੈਤ ਕਹਿੰਦੇ ਸੀ, ਵਲੈਤ ਵਿੱਚ ਗਿਆ ਹੋਇਆ ਤੇ ਉਹਨੇ ਦਸਵੰਧ ਦੀ ਮਾਇਆ ਭੇਜੀ ਆ, 10,000 ਰੁਪਇਆ ਸੀਗਾ। ਤੇ ਉਹ ਕਹਿੰਦਾ ਮੈਂ ਲੈ ਕੇ ਆਇਆ। ਉਹਨੇ ਮੈਨੂੰ ਆਖਿਆ ਵੀ ਮਹਾਂਪੁਰਖਾਂ ਨੂੰ ਦੇਣੀ ਆ, ਉਹ ਜਿੱਥੇ ਮਰਜ਼ੀ ਆ, ਜਿੱਥੇ ਲੋੜ ਆ ਵਰਤ ਲੈਣ। ਤੇ ਮੈਂ ਉਹ ਮਾਇਆ ਲੈ ਕੇ ਆਇਆ ਤੇ ਮੈਂ ਚਾਹੁੰਦਾ ਸੀ ਮੈਂ ਆਪਣਾ ਭਾਰ ਲਾ ਦੇਵਾਂ। ਚਲੋ ਹੁਣ ਆਹ ਲਓ ਤੁਹਾਡੀ ਇਮਾਨਤ ਮਾਇਆ ਤੇ ਮੈਨੂੰ ਦਿਓ ਆਗਿਆ ਤੇ ਮੈਂ ਹੁਣ ਵਾਪਸ ਜਾਣਾ। ਤੇ ਮਹਾਂਪੁਰਖ ਕਹਿਣ ਲੱਗੇ, ਭਾਈ ਇਹਨਾਂ ਸਿੰਘਾਂ ਨੂੰ ਕੁਛ ਜਲ ਪਾਣੀ ਛਕਾਓ। ਹੁਣ ਸਿੰਘ ਤਾਂ ਆਪ ਭੁੱਖੇ ਸੀਗੇ ਤੇ ਉਹ ਸਿੰਘ ਨੇ ਉਹ ਜਲ ਸੀਗਾ ਗੜਵੇ ਦੇ ਵਿੱਚ ਤੇ ਉਹ ਜਾ ਕੇ ਕਹਿਣ ਲੱਗਾ, ਜੀ ਗੜਵੇ 'ਚ ਜਲ ਆ ਵੀ ਇਹ ਛਕਾ ਦਿਓ। ਚਲੋ ਉਹਨਾਂ ਨੇ ਵੀ ਨਹੀਂ ਆਖਿਆ ਸਾਨੂੰ ਦੁੱਧ ਨਹੀਂ ਪੁੱਛਿਆ, ਸਾਨੂੰ ਹੋਰ ਨਹੀਂ ਪੁੱਛਿਆ ਤੇ ਉਹਨਾਂ ਨੇ ਜਲ ਛਕਿਆ। ਕਹਿੰਦੇ ਚਲੋ ਠੀਕ ਹੈ ਜੀ। ਹੁਣ ਤੇ ਜਦੋਂ 10,000 ਰੁਪਇਆ ਉਸ ਸਿੰਘ ਨੇ ਮਹਾਂਪੁਰਖਾਂ ਨੂੰ ਭੇਟਾ ਕੀਤਾ ਤੇ ਸਿੰਘਾਂ ਦੀਆਂ ਬਾਸ਼ਾਂ ਖਿੜ ਗਈਆਂ ਵੀ ਹੁਣ ਮਾਇਆ ਆ ਗਈ, ਹੁਣ ਇੱਥੇ ਭੰਡਾਰੇ ਵੀ ਚੱਲ ਸਕਦੇ ਆ, ਲੰਗਰ ਵੀ ਚੱਲ ਸਕਦੇ, ਸਾਰਾ ਕੁਛ ਹੋ ਜਾਊਗਾ। ਹੁਣ ਉਹ ਦੂਜੇ ਨਾਲ ਦੇ ਭੇਤੀ ਸੀ, ਕਹਿੰਦੇ ਮਹਾਂਪੁਰਖਾਂ ਦਾ ਸੁਭਾਅ ਤਿਆਗੀ ਆ, ਕਿਧਰੇ ਮੋੜ ਹੀ ਨਾ ਦੇਣ, ਜ਼ਿਆਦਾ ਖੁਸ਼ ਨਾ ਹੋਵੋ। ਜਦੋਂ ਆਏ ਆਖਿਆ ਤਾਂ ਉਸ ਵੇਲੇ ਉਹੀ ਗੱਲ ਹੋਈ ਤੇ ਮਹਾਂਪੁਰਖ ਕਹਿਣ ਲੱਗੇ, ਗੁਰਮੁਖੋ ਸਾਨੂੰ ਮਾਇਆ ਦੀ ਲੋੜ ਨਹੀਂ, ਸਾਡਾ ਸਰਦਾ, ਤੁਸੀਂ ਇਹ ਮਾਇਆ ਲੈ ਜਾਓ, ਜਿੱਥੇ ਹੋਰ ਕਿਤੇ ਲੋੜ ਆ ਉੱਥੇ ਤੁਸੀਂ ਸੇਵਾ ਚਲਾ ਦਿਓ।
ਸਿੰਘ ਬੜੇ ਉਦਾਸ ਜਿਹੇ ਹੋ ਗਏ। ਮਸਾਂ ਮਾਇਆ ਆਈ ਸੀ, ਆਸ ਬੱਝੀ ਸੀ ਵੀ ਲੰਗਰ ਪਾਣੀ ਚੱਲੂਗਾ ਤੇ ਮਹਾਂਪੁਰਖ ਤਾਂ ਮੋੜਨ ਲੱਗੇ ਆ। ਪਰ ਫਿਰ ਉਹ ਸਿੰਘ ਨੇ ਆਖਿਆ, ਕਹਿੰਦਾ ਮਹਾਰਾਜ ਜੇ ਮੇਰੀ ਹੁੰਦੀ ਮੈਂ ਲੈ ਜਾਂਦਾ, ਪਰ ਇਹ ਮੇਰੇ ਭਰਾ ਨੇ ਭੇਜੀ ਆ, ਅਮਾਨਤ ਆ ਇਹ ਨਹੀਂ ਮੈਂ ਲਿਜਾ ਸਕਦਾ, ਇਹ ਤਾਂ ਹੁਣ ਤੁਹਾਨੂੰ ਰੱਖਣੀ ਪੈਣੀ ਆ, ਜਿੱਥੇ ਮਰਜ਼ੀ ਵਰਤੋ। ਚਲੋ ਉਹ ਸਿੰਘ ਮਾਇਆ ਦੇ ਕੇ ਵਾਪਸ ਚਲਿਆ ਗਿਆ ਤੇ ਮਹਾਂਪੁਰਖਾਂ ਨੇ ਫਿਰ ਉਹ ਜਿਹੜੇ ਜਥੇਦਾਰ ਸੀ ਉਹਨਾਂ ਨੂੰ ਸੱਦ ਲਿਆ। ਕਹਿਣ ਲੱਗੇ ਗੁਰਮੁਖੋ ਵੀ ਆ ਮਾਇਆ ਮਹਾਰਾਜ ਨੇ ਭੇਜੀ ਆ ਤੇ ਸਿੰਘਾਂ ਨੇ ਲੰਗਰ ਪਾਣੀ ਛਕਣਾ ਹੋਣਾ, ਤੇ ਜਾ ਕੇ ਇੱਥੇ ਨੇੜੇ ਪਿੰਡੋਂ ਰਸ ਬਸ ਲੈ ਆਓ ਤੇ ਆਪਣਾ ਲੰਗਰ ਪਾਣੀ ਤਿਆਰ ਕਰਕੇ ਛਕੋ। ਤੇ ਹੁਣ ਮਾਇਆ ਬਹੁਤ ਸੀ, ਉਦੋਂ ਸਸਤੇ ਭਾਅ ਹੁੰਦੇ ਸੀ, 4-5 ਰੁਪਏ ਕਿਲੋ ਦੇਸੀ ਘਿਓ ਹੁੰਦਾ ਸੀ, ਹੁਣ 10,000 ਤਾਂ ਪਈਆ, ਸਾਲ ਭਰ ਨਹੀਂ ਸੀ ਮੁੱਕਣਾ ਜੇਲ੍ਹ। ਤੇ ਫਿਰ ਉਹਨਾਂ ਸਿੰਘਾਂ ਨੇ ਫਿਰ ਦੇਸੀ ਘਿਓ ਲਿਆਂਦਾ। ਸਿੰਘ ਆਪੇ ਸਿੰਘ ਹਲਵਾਈ ਹੁੰਦੇ ਸੀ ਤੇ ਦੇਸੀ ਘਿਓ ਦੀਆਂ ਜਲੇਬੀਆਂ ਤੇ ਹੋਰ ਦੇਗੇ ਚੜ੍ਹ ਗਏ, ਕੜਾਹੀਆਂ ਚੜ੍ਹ ਗਈਆਂ। ਤੇ ਜਿਹੜੇ ਖੇਤਾਂ ਵਿੱਚ ਕੰਮ ਕਰਦੇ ਸੀ ਉਹ ਵੀ ਉੱਥੇ ਆ ਕੇ ਲੰਗਰ ਛਕਿਆ ਕਰਨ। ਤੇ ਮਹਾਂਪੁਰਖ ਉੱਥੇ ਭਾਗ ਤੋਂ ਹੀ ਕਥਾ ਕਰਨ ਲੱਗ ਪਏ। ਫਿਰ ਨਾਲ ਉੱਥੇ ਜੰਗਲ 'ਚ ਮੰਗਣ ਲੱਗੇ, ਵਿੱਚੇ ਲੰਗਰ, ਵਿੱਚੇ ਕਥਾ, ਵਿੱਚੇ ਦੀਵਾਨ। ਤੇ ਸਿੰਘ 100-150 ਹੁੰਦਾ ਸੀ, ਸੰਗਤ ਪੂਰੀ ਹੋ ਜਾਂਦੀ ਸੀ। ਫਿਰ ਠੁੱਲੀਵਾਲ ਦੀ ਸੰਗਤ ਨੂੰ ਪਤਾ ਲੱਗਿਆ ਵੀ ਮਹਾਂਪੁਰਖ ਤਾਂ ਵੀ ਕਿੰਨੇ ਦਿਨਾਂ ਦੇ ਰੋਹੀ 'ਚ ਹੀ ਬੈਠੇ ਆ। ਉਹ ਆਏ, ਉਹ ਕਹਿੰਦੇ ਮਹਾਂਪੁਰਖੋ ਤੁਸੀਂ ਸਾਨੂੰ ਦੱਸ ਦਿੰਦੇ, ਸਾਡੇ ਨਗਰ ਵਿੱਚ ਤੁਸੀਂ ਹੋਰ ਕੁਝ ਸਮਾਂ ਕਥਾ ਕਰ ਲੈਂਦੇ, ਅਸੀਂ ਤੁਹਾਡੀ ਸੇਵਾ ਕਰ ਲੈਂਦੇ, ਤੁਸੀਂ ਦੱਸਿਆ ਕਿਉਂ ਨਹੀਂ? ਤੇ ਮਹਾਂਪੁਰਖ ਕਹਿਣ ਲੱਗੇ ਗੁਰਮੁਖੋ ਤੁਸੀਂ ਬੇਅੰਤ ਸੇਵਾ ਕਰ ਲਈ ਹੈ ਵੀ ਹੁਣ ਇਹ ਕਲਗੀਧਰ ਪਾਤਸ਼ਾਹ ਨੇ ਸਾਡੀ ਡਿਊਟੀ ਲਈ, ਇਸ ਕਿਸੇ ਦੇ ਭਾਰ ਨਹੀਂ ਬਣ ਸਕਦੇ ਸੀ, ਇਸ ਲਈ ਕੋਈ ਨਹੀਂ, ਮਹਾਰਾਜ ਸਾਡੀ ਪਰਾਰਬਧ ਇੱਥੇ ਭੇਜਤੀ ਆ, ਹੁਣ ਇੱਥੇ ਵੀ ਤਾਂ ਤੁਸੀਂ ਵੀ ਲੰਗਰ ਛਕੋ ਤੇ ਬਾਕੀ ਵੀ ਹੋਰ ਜੇ ਕਿਸੇ ਨੂੰ ਲੋੜ ਆ ਤੇ ਉਹਨੂੰ ਤੁਸੀਂ ਇੱਥੇ ਲੰਗਰ ਛਕਾ ਸਕਦੇ ਹੋ। ਫਿਰ ਉਹ ਜਿਹੜੇ ਲੋਕ ਸੀ ਉੱਥੇ ਖੇਤਾਂ ਵਿੱਚ ਕੰਮ ਕਰਦੇ, ਉਹਨਾਂ ਨੇ ਆਲੇ ਦੁਆਲੇ ਪਿੰਡਾਂ ਦੇ ਹੁੰਦੇ ਆ, ਜਾ ਕੇ ਦੱਸਿਆ ਵੀ ਉੱਥੇ ਕੋਈ ਰੋਹੀ ਵਿੱਚ ਮਹਾਂਪੁਰਖ ਬੈਠੇ ਨੇ, ਵੀ ਉਹ ਦੇਸੀ ਘਿਓ ਦੀਆਂ ਜਲੇਬੀਆਂ ਵੀ ਬਣਾ ਕੇ ਛਕਾਉਂਦੇ ਨੇ ਸਾਰਿਆਂ ਨੂੰ, ਸੰਗਤ ਨੂੰ, ਤੇ ਨਾਲੇ ਕਥਾ ਵੀ ਦੀਵਾਨ ਵੀ ਸਜਾਉਂਦੇ ਨੇ। ਤੇ ਫਿਰ ਹੋਰ ਪਿੰਡਾਂ ਤੋਂ ਵੀ ਸੰਗਤ ਆਉਣ ਲੱਗ ਪਈ। ਫਿਰ ਉਹ ਕਹਿੰਦੇ ਸਾਨੂੰ ਵੀ ਦਿਨ ਦਿਓ, ਸਾਨੂੰ ਵੀ ਦਿਨ ਦਿਓ। ਉਹ ਪਹਿਲਾਂ ਇੱਕ ਤੋਂ ਜਵਾਬ ਮਿਲਿਆ ਸੀ, 10 ਆ ਕੇ ਖੜ੍ਹ ਗਏ ਪਿੰਡਾਂ ਵਾਲੇ, ਸਾਨੂੰ ਪ੍ਰੋਗਰਾਮ ਦਿਓ। ਇਸ ਤਰ੍ਹਾਂ ਮਹਾਂਪੁਰਖਾਂ ਦੇ ਕੌਤਕ ਸੀ, ਉਹ ਕਿਸੇ ਬੰਦੇ ਦੀ ਟੇਕ ਨਹੀਂ ਸੀ ਰੱਖਦੇ, ਅਕਾਲ ਪੁਰਖ ਤੇ ਭਰੋਸਾ ਹੁੰਦਾ ਸੀ। ਤੇ ਤਾਂ ਹੀ ਗੁਰੂ ਮਹਾਰਾਜ ਫਿਰ ਉਹਨਾਂ ਦੀ ਸਹਾਇਤਾ ਵੀ ਕਰਦੇ ਸੀ। ਤੇ ਬਾਬਾ ਜੀ ਇਸ ਸਥਾਨ ਤੇ ਹੁਣ ਆਪ ਜੀ ਕਿੱਦਾਂ ਸੰਥਿਆ ਦਾ ਚੱਲਦਾ, ਕੀ ਕੀ ਪਹਿਰਾ ਇੱਥੇ, ਕਿੱਦਾਂ ਵਿਦਿਆਰਥੀ ਪੜ੍ਹਦੇ ਆ, ਉਹਦੀ ਬਾਬਤ ਵੀ ਜ਼ਰੂਰ ਦੱਸੋ ਆਪ ਜੀ। ਉਹ ਬੇਨਤੀ ਇਉਂ ਆ ਵੀ ਇਸ ਸਥਾਨ ਦੇ ਉੱਤੇ ਵੀ ਕੁਝ ਸਮਾਂ ਭਾਈ ਸਲਿੰਦਰ ਸੋਣੀ ਰਹੇ ਸੀ, ਹੁਣ ਆਏ ਵੀ ਆ, ਤੇ ਇਹਨਾਂ ਨੇ ਥੋੜ੍ਹਾ ਸਮਾਂ ਇੱਥੇ ਵਿਦਿਆ ਪੜ੍ਹਾਈ ਸੀ। ਤੇ ਇਹ ਵੈਸੇ ਜਿਹੜਾ ਇਹ ਸਥਾਨ ਬਣਾਇਆ ਸੀਗਾ ਵੀ ਇਸ ਮਹੱਲੇ ਵਿੱਚ ਜਦੋਂ ਇੱਥੇ ਆਏ ਆ, ਇੱਥੇ ਕੋਈ ਹੈ ਨਹੀਂ ਸੀਗਾ ਗੁਰਦੁਆਰਾ ਸਾਹਿਬ। ਤੇ ਫਿਰ ਉਹ ਮਨ ਦੇ ਵਿੱਚ ਫੁਰਨਾ ਹੋਇਆ ਸੀ ਗੁਰੂ ਮਹਾਰਾਜ ਵੱਲੋਂ ਵੀ ਚਲੋ ਆਪਾਂ ਆਪਣੇ ਰਹਿਣ ਵਾਸਤੇ ਗੁਰੂ ਮਹਾਰਾਜ ਤੋਂ ਵੀ ਸਾਰਾ ਕੁਛ ਮੰਗਦੇ ਹਾਂ। ਉਹਨਾਂ ਨੇ ਸਾਰਾ ਕੁਛ ਦਿੱਤਾ, ਵੀ ਸੰਗਤਾਂ ਵਾਸਤੇ ਵੀ ਚਲੋ ਇਹ ਗੁਰੂ ਘਰ ਬਣਨਾ ਚਾਹੀਦਾ। ਚਲੋ ਫਿਰ ਇਹ ਮਹੱਲੇ ਵਾਲਿਆਂ ਨੂੰ, ਸਿੰਘਾਂ ਨੂੰ ਪੁੱਛਿਆ ਵੀ ਇੱਥੇ ਆਪਣੀ ਗੁਰਦੁਆਰਾ ਹੈ ਨਹੀਂ, ਵੀ ਜੇ ਕੋਈ, ਚਲੋ ਉਹਨਾਂ ਦੇ ਜੋ ਆਪੋ ਆਪਣੇ ਖਿਆਲ ਸੀ, ਉਹ ਕਹਿੰਦੇ ਜੀ ਵੀ ਜਿਨ੍ਹਾਂ ਦੀ ਜ਼ਮੀਨ ਆ ਆਪਾਂ ਉਹਨਾਂ ਨੂੰ ਪੁੱਛ ਲਈਏ ਤੇ ਜੇ ਉਹ ਕੁਛ ਜ਼ਮੀਨ ਗੁਰਦੁਆਰੇ ਵਾਸਤੇ ਦੇ ਦੇਣ। ਮੈਂ ਕਿਹਾ ਵੀ ਆਏ ਨਹੀਂ ਕਿਸੇ ਨੇ ਦੇਣੀ ਹੁੰਦੀ, ਨਾ ਆਪਾਂ ਮੰਗਣਾ ਕਿਸੇ ਤੋਂ, ਵੀ ਗੁਰੂ ਦੇ ਭਰੋਸੇ ਤੇ ਆਪਾਂ ਆਪ ਹੀ ਸੇਵਾ ਕਰਾਂਗੇ, ਅਸੀਂ ਤੁਹਾਡੇ ਕੋਲੋਂ ਨਹੀਂ ਮੰਗਦੇ। ਚਲੋ ਗੁਰੂ ਮਹਾਰਾਜ ਨੇ ਆਪ ਹੀ ਕਿਰਪਾ ਕੀਤੀ ਸੀ, ਚਲੋ ਇਹ ਸੇਵਾ ਲੈ ਲਈ ਤੇ ਅਸਥਾਨ ਬਣ ਗਿਆ। ਇਹ ਸੰਗਤ ਵਾਸਤੇ ਬਣਾਇਆ ਸੀ, ਪਰ ਮਨ ਦੇ ਵਿੱਚ ਫੁਰਨਾ ਤਾਂ ਹੁਣ ਉੱਠਦਾ ਵੀ ਇੱਥੇ ਸਿੰਘ ਰਹਿਣ ਤੇ ਵਿਦਿਆਰਥੀ ਪੜ੍ਹਨ, ਪਰ ਉਹ ਗੁਰੂ ਮਹਾਰਾਜ ਨੂੰ ਪਤਾ ਵੀ ਉਹ ਸਮਾਂ ਕਦੋਂ ਲਿਆਉਣਗੇ। ਤੇ ਬਾਕੀ ਹੁਣ ਇੱਥੇ ਵੀ ਉਹ ਗ੍ਰੰਥੀ ਸਿੰਘ ਸੇਵਾ ਕਰਦੇ, ਨਿਤਨੇਮ ਹੁੰਦਾ। ਤੇ ਇੰਨੀ ਕੀ ਇੱਥੇ ਹੋਰ ਵਿਦਿਆਰਥੀ ਹਾਲੇ, ਕਿਉਂਕਿ ਅਸੀਂ ਆਪ ਇੱਥੇ ਘੱਟ ਰਹਿੰਦੇ ਹਾਂ, ਬਾਹਰ ਚਲੋ ਇੱਥੇ ਵੀ ਜਾਂ ਬਾਹਰ ਵਿਦੇਸ਼ਾਂ ਵਿੱਚ ਵੀ ਪ੍ਰਚਾਰ ਵਾਸਤੇ ਜਾਣਾ ਪੈਂਦਾ। ਫਿਰ ਇੱਥੇ ਪਰਿਵਾਰ ਸੀ, ਹੁਣ ਤਾਂ ਪਰਿਵਾਰ ਵੀ ਉੱਥੇ ਚਲੋ ਅਮਰੀਕਾ ਦਾ ਨਿਵਾਸੀ ਹੋ ਗਿਆ। ਇਸ ਕਰਕੇ ਹੁਣ ਇੱਥੇ ਤਾਂ ਉਹ ਜਿਵੇਂ ਆਮ ਪ੍ਰੋਪਰ ਜਿਵੇਂ ਗੁਰੂ ਘਰਾਂ ਵਿੱਚ ਗ੍ਰੰਥੀ ਸੇਵਾ ਕਰਦੇ ਉਸ ਤਰ੍ਹਾਂ ਹੀ ਚੱਲਦਾ, ਨਿਤਨੇਮ ਹੁੰਦਾ। ਬਾਬਾ ਅੱਗੇ ਜਿਹੜੇ ਹੋਰ ਬਾਬਾ ਜੀ ਵਿਦਿਆਰਥੀ ਆ ਪੜ੍ਹ ਰਹੇ, ਉਹਨਾਂ ਵਾਸਤੇ ਕੀ ਆਪ ਜੀ ਸਲਾਹ, ਵੀ ਕਿਵੇਂ ਵਿੱਦਿਆ ਪੜ੍ਹਨੇ ਦਾ, ਜਾਂ ਕੀ ਉਹਨਾਂ ਵਾਸਤੇ ਆਪ ਜੀ ਸਲਾਹ ਦੇਣਾ ਚਾਹੋਗੇ?
ਹੁਣ ਤਾਂ ਇਹੀ ਬੇਨਤੀ ਆ ਵੀ ਜਦੋਂ ਅਸੀਂ ਸੰਥਿਆ ਕੀਤੀ ਸੀ ਉਸ ਵੇਲੇ ਉਹ ਸਾਡੇ ਉਸਤਾਦ ਜੀ ਦੀ ਇਹ ਹੁੰਦੀ ਸੀ ਸਿੱਖਿਆ ਵੀ ਕਹਿੰਦੇ ਵੀ ਤੁਸੀਂ 25 ਵਾਰੀ ਸੰਥਿਆ ਪੜ੍ਹਨੀ ਆ ਤੇ ਜੇ ਫਿਰ ਕੋਈ ਗਲਤੀ ਰਹਿ ਜਾਵੇ, ਜਿੰਨਾ ਚਿਰ ਗਲਤੀ ਨਹੀਂ ਸੀ ਨਿਕਲਦੀ ਉਹਨਾਂ ਚਿਰ ਕਹਿੰਦੇ ਪੜ੍ਹੀ ਚਲੋ। ਸੰਥਿਆ ਉਦੋਂ ਗਾਂਹ ਹੁੰਦੀ ਸੀ ਜਦੋਂ ਸਾਰੀਆਂ ਗਲਤੀਆਂ ਦਰੁਸਤ ਹੋ ਜਾਂਦੀਆਂ ਸੀ। ਤੇ ਹੁਣ ਜਿਹੜੇ ਨਵੇਂ ਵਿਦਿਆਰਥੀ ਆ ਵੀ ਉਹਨਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਉਹ ਮਿਹਨਤ ਕਰੋ, ਸਮਾਂ ਕੱਢੋ ਤੇ ਬਾਣੀ ਐਨ ਚੰਗੀ ਤਰ੍ਹਾਂ ਸੰਥਿਆ ਕਰਕੇ ਤੇ ਉਹਨੂੰ ਪਕਾਓ ਵੀ ਨਾ। ਤੇ ਬਾਕੀ ਫਿਰ ਜਿੰਨੀ ਵੱਧ ਤੋਂ ਵੱਧ ਬਾਣੀ ਆਪਾਂ ਸ਼ੁੱਧ ਪੜ੍ਹਾਂਗੇ ਤੇ ਸੰਥਿਆ ਪਕਾਵਾਂਗੇ ਤੇ ਸ਼ੁੱਧ ਬਾਣੀ ਪੜ੍ਹਾਂਗੇ ਉਨਾ ਹੀ ਲਾਭ ਆ। ਤੇ ਬਾਕੀ ਜਿੰਨੀ ਬਾਣੀ ਜ਼ੁਬਾਨੀ ਯਾਦ ਹੋ ਜਾਵੇ, ਕਮ ਸੇ ਕਮ ਜਿਹੜਾ ਨਿਤਨੇਮ ਉਹ ਤਾਂ ਜ਼ੁਬਾਨੀ ਯਾਦ ਹੀ ਹੋਣਾ ਚਾਹੀਦਾ। ਵੱਡੇ ਮਹਾਂਪੁਰਖਾਂ ਦੇ ਸਮੇਂ ਇਹ ਇੱਕ ਮਰਜ਼ਾਦਾ ਹੀ ਸੀ ਵੀ ਜਿਹੜੇ ਨਵੇਂ ਵਿਦਿਆਰਥੀ ਆਉਂਦੇ ਸੀ ਤੇ ਉਹਨਾਂ ਨੂੰ ਜਦੋਂ ਪਹਿਲਾਂ ਆਪਣੇ ਨਿਤਨੇਮ ਦੀ ਸੰਥਿਆ ਵੇਲੇ ਹੀ ਉਹਨਾਂ ਨੂੰ ਕਿਹਾ ਜਾਂਦਾ ਸੀ ਵੀ ਤੁਸੀਂ ਬਾਣੀ ਯਾਦ ਕਰਨੀ ਸ਼ੁਰੂ ਕਰ ਦਿਓ। 5 ਗ੍ਰੰਥੀ 22 ਭਗਤ ਬਾਣੀ ਪੜ੍ਹਦਿਆਂ ਜ਼ੁਬਾਨੀ ਨਿਤਨੇਮ ਯਾਦ ਕਰ ਹੀ ਲੈਂਦੇ ਸੀਗੇ। ਤੇ ਜਦੋਂ ਨੂੰ ਭਾਗ ਦੀ ਸੰਥਿਆ 'ਤੇ ਜਾ ਕੇ ਤੇ ਫਿਰ ਉਹ ਨਿਤਨੇਮ ਉਹਨਾਂ ਜ਼ੁਬਾਨੀ ਯਾਦ ਹੋਇਆ ਹੁੰਦਾ ਸੀ। ਤੇ ਹੁਣ ਜਦੋਂ ਅਸੀਂ ਕੀਰਤਨ ਸਿੱਖਣਾ ਸੀਗਾ ਫਿਰ ਉਹ ਆਸਾ ਜੀ ਦੀ ਵਾਰ ਵੀ ਉਹ ਕਹਿੰਦੇ ਯਾਦ ਕਰੋ, ਉਹ ਵੀ ਚਲੋ ਹੋ ਗਈ। ਫਿਰ ਵੱਡੇ ਮਹਾਂਪੁਰਖਾਂ ਦੇ ਸਮੇਂ ਤੇ ਇੱਕ ਦਿਨ ਉਹ ਕਿਸੇ ਸਿੰਘ ਨੇ ਕਹਿਤਾ ਵੀ ਕਿੰਨੀਆਂ ਬਾਣੀਆਂ ਯਾਦ ਆ, ਵੀ ਕਹਿੰਦੇ ਸੁਖਮਨੀ ਸਾਹਿਬ ਵੀ ਯਾਦ ਕਰਨੀ ਚਾਹੀਦੀ ਆ। ਉਸ ਵੇਲੇ ਫਿਰ ਉਹ ਦਾਸ ਦੇ ਮਨ ਦੇ ਵਿੱਚ ਫੁਰਨਾ ਹੋਇਆ ਵੀ ਚਲੋ ਨਿਤਨੇਮ ਦੀਆਂ ਬਾਣੀਆਂ ਤਾਂ ਯਾਦ ਆ, ਵੀ ਆਸਾ ਜੀ ਦੀ ਵਾਰ ਵੀ ਹੋ ਗਈ ਯਾਦ, ਵੀ ਸੁਖਮਨੀ ਸਾਹਿਬ ਵੀ ਯਾਦ ਹੋਣੀ ਚਾਹੀਦੀ ਆ। ਉਹ ਫਿਰ ਜਿੰਨੇ ਹੋਰ ਵਿਦਿਆਰਥੀ ਸੀ ਉਹਨਾਂ ਦੇ ਨਿਤਨੇਮ ਦੀਆਂ ਬਾਣੀਆਂ ਯਾਦ ਸੀ ਤੇ ਜਿਹੜੇ ਰਾਗ ਕੀਰਤਨ ਸੀ ਉਹਨਾਂ ਨੇ ਆਸਾ ਜੀ ਦੀ ਵਾਰ ਵੀ ਯਾਦ ਕੀਤੀ। ਤੇ ਉਹ ਬਚਪਨ ਅਵਸਥਾ ਦੇ ਵਿੱਚ ਸੁਖਮਨੀ ਸਾਹਿਬ ਬਾਣੀ ਦੀ ਜਿਹੜੀ ਉਹ ਬਾਣੀ ਨੂੰ ਯਾਦ ਕਰਨ ਦੀ ਜਿਹੜੀ ਚਲੋ ਇਹ ਗੁਰੂ ਮਹਾਰਾਜ ਦੀ ਕਿਰਪਾ ਦੁਆਰਾ ਇਹ ਸੇਵਾ ਦਾਸ ਨੂੰ ਪ੍ਰਾਪਤ ਹੋਈ। ਉਹ 24 ਦਿਨਾਂ ਦੇ ਵਿੱਚ ਇੱਕ ਅਸ਼ਟਪਦੀ ਰੋਜ਼ ਯਾਦ ਕਰਕੇ ਸੁਣਾਉਣੀ ਤੇ 24 ਦਿਨਾਂ 'ਚ ਸੁਖਮਨੀ ਸਾਹਿਬ ਯਾਦ ਹੋ ਗਈ ਸੀ। ਫਿਰ ਮਹਾਂਪੁਰਖ ਕਹਿੰਦੇ ਵੀ ਦੱਸੋ ਕਿਹੜੀਆਂ ਕਿਹੜੀਆਂ ਬਾਣੀਆਂ ਯਾਦ ਆ। ਤੇ ਦਾਸ ਦੀ ਉਮਰ ਉਸ ਵੇਲੇ ਸਾਰੇ ਵਿਦਿਆਰਥੀਆਂ ਤੋਂ ਛੋਟੀ ਹੁੰਦੀ ਸੀ। ਤੇ ਜਦੋਂ ਮਹਾਂਪੁਰਖਾਂ ਨੂੰ ਦੱਸਿਆ ਵੀ ਸੁਖਮਨੀ ਸਾਹਿਬ ਵੀ ਭੁਜੰਗੀ ਨੇ ਯਾਦ ਕੀਤੀ ਆ, ਮਹਾਂਪੁਰਖ ਫਿਰ ਬਹੁਤ ਉਦੋਂ ਪ੍ਰਸੰਨ ਹੋਏ ਸੀ। ਉਹ ਕਹਿੰਦੇ ਵੀ ਚੱਲ ਇਹ ਆਸਾ ਦੀ ਵਾਰ ਪੜ੍ਹਦੇ ਆ ਤੇ ਤੁਸੀਂ ਨਾਲ ਉਦੋਂ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ। ਉਹਨਾਂ ਨੇ ਦਾਸ ਤਬਲਾ ਵਜਾਉਂਦਾ ਸੀਗਾ, ਉਹਨਾਂ ਨੇ ਸ਼ਲੋਕ ਪੜ੍ਹਨਾ ਤੇ ਮੈਂ ਨਾਲ ਅਸ਼ਟਪਦੀ ਪੜ੍ਹ ਲੈਣੀ ਤੇ ਆਈ ਹੋ ਗੁਰੂ ਮਹਾਰਾਜ ਦੀ ਕਿਰਪਾ ਦੁਆਰਾ ਉਧਰ ਆਸਾ ਜੀ ਦੀ ਵਾਰ ਦਾ ਕੀਰਤਨ ਨਾਲ ਸੁਖਮਨੀ ਸਾਹਿਬ ਦਾ ਪਾਠ ਹੋ ਜਾਂਦਾ ਸੀ। ਬਾਬਾ ਜੀ ਆਪ ਜੀ ਦਾ ਬਹੁਤ ਬਹੁਤ ਆਪ ਜੀ ਨੇ ਸਮਾਂ ਦਿੱਤਾ, ਮਹਾਂਪੁਰਖਾਂ ਦੇ ਬਚਨ ਸੁਣਾਉਣਾ ਕੀਤੇ। ਆਪ ਜੀ ਦਾ ਬਹੁਤ ਬਹੁਤ ਰੋਮ ਕਰਕੇ ਧੰਨਵਾਦ। ਭੁੱਲ ਚੁੱਕ ਦੀ ਆਪ ਜੀ ਨੇ ਖਿਮਾ ਕਰ ਦੇਣੀ ਅਖੀਰ ਵਿੱਚ। ਚਲੋ ਆਪ ਜੀ ਦਾ ਵੀ ਸਾਰੇ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦਾਸਾਂ ਦੇ ਗ੍ਰਹਿ ਵਿਖੇ ਚਰਨ ਪਾਏ ਤੇ ਚਲੋ ਦਰਸ਼ਨ ਦਿੱਤੇ, ਸੇਵਾ ਦਾ ਮੌਕਾ ਦਿੱਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਬਾਬਾ ਜੀ ਖਿਮਾ ਕਰ ਦੇਣੀ ਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।